legal affairs and conflicts, issues and redressals, litigation and consequences. This is The Legal Viewpoint with your hosts Andy Hare and Raj Sharma. CKYR 106.7 RedFM Calgary or ਤੁਸੀਂ ਸੁਣ ਰਹੇ ਹੋ The Legal Viewpoint with your host Andy Hare, Raj Sharma. ਇਹ ਪ੍ਰੋਗਰਾਮ ਹਰੇਕ Friday 106.7 ਦੇ ਉੱਤੇ ਪੇਸ਼ ਹੁੰਦਾ ਤੇ ਅਸੀਂ ਲੀਗਲ ਟੌਪਿਕਸ ਦੇ ਉੱਤੇ ਗੱਲਬਾਤ ਕਰਦੇ ਹਾਂ ਔਰ ਇਸ ਹਫ਼ਤੇ ਅਸੀਂ ਗੱਲਬਾਤ ਕਰਨੀ ਹੈ 1984 to 1995 ਜਿਹੜਾ ਪੰਜਾਬ ਦੇ ਵਿੱਚ ਹਾਲਾਤ ਸੀਗੀ। ਆਪਾਂ ਨੂੰ ਪਤਾ ਹੀ ਆ ਕਿ 30 ਸਾਲ ਹੋ ਗਏ ਜਿਹੜਾ ਆਪਰੇਸ਼ਨ ਬਲੂ ਸਟਾਰ ਦੀ ਐਨੀਵਰਸਰੀ ਪਿਛਲੇ ਹਫ਼ਤੇ ਸੀਗੀ June 5th ਦੇ ਔਰ ਕਾਫੀ ਗੱਲਬਾਤ ਉਸ ਟੌਪਿਕ ਦੇ ਉੱਤੇ ਚੱਲਦੇ ਪਰ ਜਿਹੜੇ 1984 ਤੋਂ 1995 ਤੋਂ ਦੇ ਵਿੱਚ ਜਿਹੜੇ ਹਿਊਮਨ ਰਾਈਟਸ ਅਟਰੋਸਿਟੀਜ਼ ਆਪਾਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਹੋਇਆ ਉਹਦੇ ਬਾਰੇ ਆਪਾਂ ਬਾਅਦ ਗੱਲ ਨਹੀਂ ਕਰਦੇ ਪਰ ਇਸ ਹਫ਼ਤੇ ਅਸੀਂ ਦੋ ਕੇਸਾਂ ਦੇ ਬਾਰੇ ਗੱਲ ਕਰਾਂਗੇ ਇੱਕ ਜਸਵੰਤ ਸਿੰਘ ਖਾਲਰਾ ਦੇ ਬਾਰੇ ਗੱਲ ਕਰਾਂਗੇ ਔਰ ਇੱਕ ਸਤਵੰਤ ਸਿੰਘ ਮਾਨਕ ਉਹ ਦੋਨਾਂ ਕੇਸਾਂ ਦੇ ਬਾਰੇ ਗੱਲ ਕਰਾਂਗੇ ਔਰ ਪਹਿਲਾਂ ਆਪਾਂ ਜਸਵੰਤ ਸਿੰਘ ਖਾਲਰਾ ਦੇ ਬਾਰੇ ਗੱਲ ਕਰਾਂਗੇ ਪਰ ਉਸ ਤੋਂ ਪਹਿਲਾਂ ਗੱਲ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਲਿੱਪ ਤੁਹਾਡੇ ਲਈ ਪਲੇ ਕਰਾਂਗੇ ਜਿਹੜੇ ਕਿ ਜਸਵੰਤ ਸਿੰਘ ਖਾਲਰਾ 1995 ਡਿਕਸੀ ਗੁਰਦੁਆਰਾ ਜਿਹੜਾ ਟੋਰਾਂਟੋ ਦੇ ਵਿੱਚ ਆ ਉੱਥੇ ਉਹਨੇ 40 ਮਿੰਟ ਦੀ ਸਪੀਚ ਦਿੱਤੀ ਉਹਦੇ ਸਪੀਚ ਦੇ ਪਹਿਲੇ 4 ਮਿੰਟ ਤੁਹਾਡੇ ਲਈ ਪੇਸ਼ ਹੈ। ਇੱਕ ਲਘੂ ਕਥਾ ਹੈ There's an old short story ਕਿ ਜਦ ਸੂਰਜ ਪਹਿਲੀ ਵਾਰ ਅਸਤਨ ਲੱਗਾ ਸੀ about when the sun was first setting. ਤਾਂ ਜਿਉਂ-ਜਿਉਂ ਉਹ ਆਪਣਾ ਬੰਦ ਮੁਕਾ ਰਿਹਾ As ਸੀ her distance narrowed to the horizon, ਚਾਨਣ ਘਟ ਰਿਹਾ ਸੀ the light on earth was diminishing. ਚਾਨਣ ਘਟ ਰਿਹਾ ਸੀ ਹਨੇਰੇ ਦੀ ਆਮਦ ਦੇ ਨਿਸ਼ਾਨ ਪ੍ਰਗਟ ਹੋ ਰਹੇ ਸੀ This made way for darkness to creep over the ਤੇ land. ਕਹਿੰਦੇ ਆ ਲੋਕਾਂ 'ਚ ਹਾਹਾਕਾਰ ਮਚ ਰਹੀ ਸੀ The people were afraid ਕਿ ਸੂਰਜ ਛਿਪ ਜਾਊਗਾ that when the sun would finally set, ਹਨੇਰਾ ਪਸਰ ਜਾਊਗਾ darkness would be permanent. ਕਿਸੇ ਨੂੰ ਕੁਛ ਦਿਸੂ ਨਾ ਤੇ ਸਾਡਾ ਕੀ ਬਣੂਗਾ No one would see anything. What will happen to us? They said. ਦੁਨੀਆ ਫਿਕਰਮੰਦ ਸੀ People were fearful. ਪਰ ਸੂਰਜ ਅਸਤਿਆ With the sun completely set, ਹਨੇਰੇ ਨੇ darkness ਆਪਣਾ ਜ਼ੋਰ ਵਿਖਾਉਣ to ਲਈ show his strength, ਧਰਤੀ ਤੇ ਪੈਰ ਪਾਇਆ put his foot over the ਪਰ earth. ਕਹਿੰਦੇ ਆ ਦੂਰ ਕਿਸੇ ਝੌਂਪੜੀ ਚੋਂ Far, far from the land somewhere, in a small hut, ਇੱਕ ਦੀਪਕ ਨੇ ਸਿਰ ਚੁੱਕਿਆ a little lantern lifted its wick. ਉਸ ਨੇ ਕਿਹਾ It said, ਕਿ ਮੈਂ ਹਨੇਰੇ ਨੂੰ ਚੈਲੰਜ ਕਰਦਾ I challenge the darkness. ਹੋਰ ਕੁਛ ਨਹੀਂ ਤੇ ਆਪਣੇ ਆਲੇ ਦੁਆਲੇ ਤਾਂ ਮੈਂ ਇਸ ਨੂੰ ਨਹੀਂ ਲਾਗੇ ਲੱਗਣ ਦਿਆਂਗਾ If not everything, but my small corner, I will not let the darkness cast itself around me. ਤਾਂ ਉਸ ਦੀਪਕ ਨੂੰ ਦੇਖ ਕੇ ਕਹਿੰਦੇ ਆ With its examples, ਹਰ ਝੁੱਗੀ ਝੌਂਪੜੀ 'ਚ ਇੱਕ ਦੀਪਕ ਉੱਠਿਆ many other little lanterns in other small huts lifted their wicks to the ਤੇ darkness. ਦੁਨੀਆ ਹੈਰਾਨ ਰਹਿ ਗਈ The people were shocked ਕਿ ਇਹਨਾਂ ਦੀਪਕਾਂ ਨੇ that so many little lanterns ਹਨੇਰੇ ਨੂੰ ਪਸਰ ਨੂੰ ਰੋਕਿਆ ਤੇ ਲੋਕ ਦੇਖ ਸਕੇ illuminated the massive darkness from taking over the earth so that they could now see. ਤੇ ਮੈਂ ਸਮਝਦਾ Now I believe ਕਿ ਅੱਜ ਜਦੋਂ that today, ਇੱਕ ਹਨੇਰਾ when darkness, ਪੂਰੇ ਜ਼ੋਰ ਦੇ ਨਾਲ with all its strength, ਸੱਚ ਦੇ ਉੱਤੇ ਫਤਿਹ ਪਾਉਣ ਲਈ ਲਲਕਾਰ ਰਿਹਾ ਹੈ thrusts itself over the truth, ਤਾਂ ਹੋਰ ਕੁਛ ਨਹੀਂ ਤਾਂ ਮੈਂ ਕਹੂੰਗਾ if not anything else, I will say, ਅਣਖੀਲਾ ਪੰਜਾਬ Ankila Punjab ਇੱਕ ਦੀਪਕ ਦੀ ਨਿਆਈ ਇਸ ਨੂੰ ਚੈਲੰਜ ਕਰ ਰਿਹਾ ਹੈ is the light that will challenge it. ਤੇ ਅਰਦਾਸ ਕਰਦਾ ਹਾਂ ਕਿ ਸਤਿਗੁਰੂ And I pray to divinity ਇਸ ਜੋਤ ਨੂੰ ਜਗਦੀ to ਰੱਖੇ keep good. ਇਹ ਸਨ ਜਸਵੰਤ ਸਿੰਘ ਖਾਲਰਾ ਜਿਹੜੇ ਨੇ ਇੱਕ ਸਪੀਚ ਕੀਤੀ ਆ ਡਿਕਸੀ ਗੁਰਦੁਆਰਾ ਦੇ ਵਿੱਚ ਟੋਰਾਂਟੋ ਦੇ ਵਿੱਚ 1995 ਦੇ ਵਿੱਚ ਰਾਜ
few years ਹੀ ਹੋਏ ਮੈਨੂੰ ਪਤਾ ਲੱਗਿਆ ਕਿ ਜਸਵੰਤ ਸਿੰਘ ਖਾਲਰਾ ਕੌਣ ਹੈਗੇ ਆ ਔਰ what ਜਿਹੜਾ ਸਟੈਂਡ ਉਹਨਾਂ ਨੇ ਲਿਆ ਜਿਹੜੇ ਇਹ ਹਿਊਮਨ ਰਾਈਟਸ ਵਾਇਓਲੇਸ਼ਨਸ ਪੰਜਾਬ ਦੇ ਵਿੱਚ ਹੁੰਦੇ ਸੀਗੇ ਔਰ ਆਪਾਂ ਨੂੰ you cannot do anything but admire him. ਬਿਲਕੁਲ ਜਸਵੰਤ ਸਿੰਘ ਖਾਲਰਾ was trained as ਉਹਨਾਂ ਨੇ ਵਕਾਲਤ ਕੀਤੀ ਸੀਗੀ ਪਰ ਉਹ ਬੈਂਕ ਡਾਇਰੈਕਟਰ ਸੀਗੇ ਅੰਮ੍ਰਿਤਸਰ ਦੇ ਵਿੱਚ ਤੇ ਆਪਰੇਸ਼ਨ ਬਲੂ ਸਟਾਰ ਤੋਂ ਬਾਅਦ 1984 ਤੋਂ ਬਾਅਦ ਇੰਦਰਾ ਗਾਂਧੀ ਦੇ ਅਸੈਸੀਨੇਸ਼ਨ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜੇ ਵੀ ਸਿੱਖਾਂ ਦੇ ਉੱਤੇ ਹੱਤਿਆਕਾਂਡ ਹੋਏ ਸੀਗੇ ਹੱਤਿਆਚਾਰ ਹੋਏ ਸੀਗੇ ਪੁਲਿਸ ਨੂੰ ਕਾਫੀ ਪਾਬੰਦੀਆਂ ਕਾਫੀ ਪਾਵਰ ਦਿੱਤੀ ਹੋਈ ਸੀਗੀ ਡਿਟੈਂਸ਼ਨ ਸਸਪੈਕਟਸ ਨੂੰ ਡਿਟੇਨ ਕਰਨ ਵਾਸਤੇ ਤੇ ਇਨਕਾਊਂਟਰਸ ਹੋ ਰਹੇ ਸੀਗੇ ਤੇ ਇਨਕਾਊਂਟਰਸ ਕਾਫੀ ਜਿਹੜੇ ਵੀ ਇਨਕਾਊਂਟਰ ਸੀਗੇ ਕਾਫੀ ਸਾਨੂੰ ਪਤਾ ਹੀ ਆ ਵੀ ਫੇਕ ਇਨਕਾਊਂਟਰ ਸੀਗੇ ਖਾਲਰਾ ਸਾਹਿਬ ਦੇ ਕਾਲੀਗਸ ਕਾਫੀ ਮਿਸਿੰਗ ਹੋ ਗਏ ਡਿਸਅਪੀਅਰ ਹੋ ਗਏ ਸੀਗੇ ਸੋ ਉਹਨਾਂ ਨੇ ਜਾਣਕਾਰੀ ਵਾਸਤੇ ਉਹ ਜਾਂਚ ਉਹਨਾਂ ਨੇ ਸ਼ੁਰੂ ਕਰ ਲਈ ਤੇ ਉਹਨਾਂ ਨੇ ਕੁਝ ਫਾਈਲਸ ਲੈ ਲਈ ਸੀਗੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਤੋਂ ਜਿੱਥੇ ਲੋਕਾਂ ਦੇ ਨੇਮਸ ਏਜ ਪਤਾ ਤੇ ਉਹਨਾਂ ਦੀ ਜਿਹੜੀ ਵੀ ਇਲੀਗਲ ਕ੍ਰੀਮੇਸ਼ਨ ਹੋਈ ਸੀਗੀ ਉਹਨੇ ਲਿਸਟ ਉਹਨੇ ਇਕੱਠਾ ਕਰ ਲਈ ਤੇ ਜਨਵਰੀ 1995 ਦੇ ਵਿੱਚ ਉਹਨਾਂ ਨੇ ਪਟੀਸ਼ਨ ਫਾਈਲ ਕਰ ਲਈ ਕਚਹਿਰੀਆਂ ਦੇ ਵਿੱਚ ਟੂ ਇਨਵੈਸਟੀਗੇਟ ਆ ਜਿਹੜੀ ਇਲੀਗਲ ਮੈਸ ਕ੍ਰੀਮੇਸ਼ਨ ਸੀਗੀ ਤੇ ਕਰੀਬ 6017 ਸਿੱਖ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਹੀ ਉਹਨਾਂ ਨੇ ਪਤਾ ਕੀਤਾ ਵੀ ਇਲੀਗਲ ਔਰ ਜਾਂ ਸੀਕ੍ਰੇਟ ਗੁਪਤ ਕ੍ਰੀਮੇਸ਼ਨ ਹੋ ਰਹੀ ਸੀ ਜਾਂ ਉਹਨਾਂ ਦੀ ਹੋ ਗਈ ਸੀ ਸੋ 1995 ਦੇ ਵਿੱਚ ਉਹਨਾਂ ਨੇ ਆ ਸਪੀਚ ਉਹਨਾਂ ਨੇ ਦਿੱਤੀ ਸੀਗੀ ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਆਰਗੇਨਾਈਜ਼ ਕੀਤੀ ਤੇ ਇੱਥੇ ਆ ਕੇ ਕੈਨੇਡਾ ਦੇ ਵਿੱਚ ਆ ਕੇ ਉਹਨੇ ਸਪੀਚ ਕੀਤੀ ਸਪੀਚ ਦੇਣ ਤੋਂ ਬਾਅਦ ਉਹਨਾਂ ਨੇ ਵਾਪਸ ਗਏ ਇਹ ਸਾਰਾ ਕੁਝ ਜਾਣ ਕੇ ਹੀ ਵੀ ਉਹਨਾਂ ਨੂੰ ਜਾਣ ਦੀ ਖਤਰਾ ਹੋਊਗੀ ਤੇ ਸਪਟੈਂਬਰ 1995 ਦੇ ਵਿੱਚ ਆਪਦੇ ਕਾਰ ਨੂੰ ਸਾਫ਼ ਕਰ ਰਹੇ ਸੀ ਆਪਦੇ ਘਰ ਦੇ ਸਾਹਮਣੇ ਉਹਨਾਂ ਦੀ ਅਬਡਕਸ਼ਨ ਹੋ ਗਈ ਸੀਗੀ ਬਾਈ ਅੰਡਰਕਵਰ ਕਮਾਂਡੋਜ਼ ਆਫ ਦ ਪੰਜਾਬ ਪੁਲਿਸ ਕਹਿ ਰਹੇ ਐਟ ਦ ਬਹਿਸਟ ਆਫ ਦ ਸੀਨੀਅਰ ਸੁਪਰਡੈਂਟੈਂਡੈਂਟ ਆਫ ਪੁਲਿਸ ਅਜੀਤ ਸਿੰਘ ਸੰਧੂ ਉਹਨਾਂ ਨੂੰ ਪੁਲਿਸ ਚੌਕੀ ਲੈ ਕੇ ਗਏ ਸੀਗੇ ਸੋ ਰਾਜ ਇਹ ਜਿਹੜੀ ਸਪੀਚ ਉਹਨਾਂ ਨੇ ਡਿਕਸੀ ਗੁਰਦੁਆਰੇ ਦੇ ਵਿੱਚ ਕੀਤੀ ਆ ਉਸ ਤੋਂ ਬਾਅਦ ਦੀ ਗੱਲ ਆ ਬਿਲਕੁਲ ਤੇ ਮੈਨੂੰ ਲੱਗਦਾ ਇਹਨਾਂ ਦੀ ਪਹਿਲੀ ਤੇ ਆਖਰੀ ਇੰਟਰਨੈਸ਼ਨਲ ਸਪੀਚ ਹੋਊਗੀ ਤੇ ਫਿਰ ਉਹ ਤੋਂ ਬਾਅਦ ਪੁਲਿਸ ਨੇ ਉਹਨਾਂ ਦੀ ਵਾਈਫ ਨੇ ਰਾਈਟ ਅਵੇ ਉਹਨਾਂ ਨੇ ਹੇਬੀਅਸ ਕਾਰਪਸ ਪਟੀਸ਼ਨ ਵੀ ਕੀਤੀ ਪਰ ਅਨਫੋਰਚੂਨੇਟਲੀ ਇਹਨਾਂ ਦੀ ਬਾਡੀ ਕਦੇ ਪਤਾ ਨਹੀਂ ਲਾਇਆ ਗਿਆ ਤੇ 1996 ਵਿੱਚ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੇ ਸਬੂਤ ਭਾਲਿਆ ਵੀ ਉਹ ਪੁਲਿਸ ਸਟੇਸ਼ਨ ਤਰ੍ਹਾਂ ਦੇ ਰੱਖੇ ਹੋਏ ਸੀਗੇ ਉਹਨਾਂ ਨੇ ਪ੍ਰੋਸੀਕਿਊਸ਼ਨ ਕੀਤੀ 9 ਪੰਜਾਬ ਪੁਲਿਸ ਆਫੀਸ਼ੀਅਲਸ ਫॉर ਮਰਡਰ ਐਂਡ ਕਿਡਨੈਪਿੰਗ ਪਰ ਜਿੰਨੇ ਵੀ ਜਿਹੜੇ ਵੀ ਅਕਿਊਜ਼ ਸੀਗੇ ਉਹਨਾਂ ਨੂੰ 10 ਸਾਲ ਵਾਸਤੇ ਚਾਰਜ ਨਹੀਂ ਹੋਈ ਨਵੰਬਰ 2005 ਦੇ ਵਿੱਚ 6 ਪੰਜਾਬ ਪੁਲਿਸ ਆਫੀਸ਼ੀਅਲਸ ਵਰ ਕਨਵਿਕਟਡ ਐਂਡ ਸੈਂਟੈਂਸਡ ਟੂ 7 ਸਾਲ imprisonment ਤੇ in October 2007 ਦੇ ਵਿੱਚ division bench extended the sentence to life imprisonment for 4 accused Satnam Singh, Srinderpal Singh, Jasbir Singh ਇਹ ਸਾਰੇ ਸਬ ਇੰਸਪੈਕਟਰ ਸੀਗੇ ਤੇ ਪ੍ਰਿਤਪਾਲ ਸਿੰਘ ਇਹ former head constable ਸੀਗਾ ਸੋ ਜਿਹੜੀ ਜਸਵੰਤ ਸਿੰਘ ਖਾਲਰਾ ਨੇ ਇਨਵੈਸਟੀਗੇਸ਼ਨ ਕੀਤਾ ਤੇ ਹਿਊਮਨ ਰਾਈਟਸ ਦੇ ਬਾਰੇ ਗੱਲ ਕੀਤੀ ਆ ਉਹ ਇੱਕ ਚੀਜ਼ ਹੈਗੀ ਜਿੱਥੇ ਕਾਫੀ ਲੋਕਾਂ ਨੂੰ ਪਤਾ ਨਹੀਂ ਕਿ ਕਿੰਨਾ ਕੰਮ ਖਾਲਰਾ ਸਾਹਿਬ ਨੇ ਕੀਤਾ ਬਿਫੋਰ ਬੀਇੰਗ ਮਰਡਰਡ ਪਰ ਪਿਛਲੇ ਸਾਲ ਬਹੁਤ ਖੁਸ਼ੀ ਦੀ ਗੱਲ ਹੈਗੀ ਹੈ ਕਿ ਜਗਮੀਤ ਸਿੰਘ ਜਿਹੜੇ ਕਿ ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਆਂਟੇਰੀਓ ਦੇ ਵਿੱਚ ਉਹ NDP ਦੇ ਮੈਂਬਰ ਹੈਗੇ ਆ ਉਹਨਾਂ ਨੇ ਆਪਦੇ ਨੈਸ਼ਨਲ NDP ਜਿਹੜੀ ਕਾਨਫਰੰਸ ਹੁੰਦੀ ਆ ਪਾਲਿਸੀ ਕਾਨਫਰੰਸ ਹੁੰਦੀ ਆ ਉਹਨਾਂ ਨੇ ਉੱਥੇ ਰੈਜ਼ੋਲੂਸ਼ਨ ਪਾਸ ਕੀਤਾ ਰਿਲੇਟਡ ਟੂ ਜਸਵੰਤ ਸਿੰਘ ਖਾਲਰਾ ਉਹਦੀ ਵੀ ਆਡੀਓ ਕਲਿੱਪ ਸਾਡੇ ਕੋਲ ਹੈਗੀ ਆ ਉਹ ਵੀ ਤੁਹਾਡੇ ਲਈ ਹੁਣ ਅਸੀਂ ਪੇਸ਼ ਕਰਦੇ ਹਾਂ That New Democrats recognize and bear with me Jaswant Singh Kalra as an important defender of human rights and in his memory recommit to the pursuit of justice and transparency characterized by our shared values of truth, justice and respect of human rights. Okay. Do I have a motivator? Thank you. Seconder? Thank you. Micro numéro 1. Thank you very much. My name is Jagmeet Singh, MPP for Bramley-Gore-Malton. Thank you. I'm very honored that it was my riding association that moved this motion. Essentially, we've seen under the Conservative government, year after year, our reputation as a human rights defending nation, our reputation as a country that stands for justice
being eroded year after year. This resolution, brothers and sisters, gives us an opportunity to make a step towards restoring our reputation and our legacy for being a country that stands for justice. Jaswant Singh Kalra was an ordinary citizen in his community, and he noticed that hundreds of people were disappearing around him. He set out to investigate what was going on and was able to uncover incontrovertible evidence that linked the Punjab Police to the murder of 25,000 people in his community. He took that evidence and came to Canada because Canada had the reputation as being a country that stood for human rights. He presented and was invited to present in Parliament here in Canada. He spoke and exposed this evidence regarding this human rights, this travesty of denial of an abdication of due process, of right of life, of dignity for humanity. He presented at Parliament and spoke about this. After presenting, he received a threat to his life. The state of India, the Indian police said to him, if you're alleging that we've disappeared 25,000 people, what would 25,001 mean to us? After receiving that direct threat to his life, his friends and family said, your work is done. You've come to the international community. You've exposed this human rights violation. Stay here in Canada. He said, my work is not done. I've only exposed the violations in one district. There's 21 other districts in Punjab that haven't been addressed yet. I have to go back. He went back to India, and brothers and sisters, a short time later, he was disappeared. And a police whistleblower came forward and testified in a committee that they witnessed his body severed into pieces being dumped into a river. Standing in support of Jaswant Singh Kalra, recognizing him as a human rights defender would reestablish our position in the world as a country that's committed to due process, a country that's committed to human rights, a country that's committed to fairness and justice for all. Brothers and sisters, I ask you all to stand in support of this resolution to restore our reputation internationally. We are a country that stands for justice. We are a country that stands for human rights. Let's stand for that today so that we can show the world who we really are and re-establish ourselves as a country of human rights defenders. Thank you so much, brothers and sisters. Thank you. Legal affairs and conflicts, issues and redressals, litigation and consequences. This is the Legal Viewpoint with your hosts Andy Hare and Raj Sharma. CKYR 106.7 Red FM Calgary ਤੁਸੀਂ ਸੁਣ ਰਹੇ ਹੋ The Legal Viewpoint with your host Andy Hare, Raj Sharma. ਇਸ ਹਫ਼ਤੇ ਅਸੀਂ ਗੱਲਬਾਤ ਕਰਦੇ ਹਾਂ 1984 to 1995 ਜਿਹੜੇ ਪੰਜਾਬ ਦੇ ਵਿੱਚ ਹਿਊਮਨ ਰਾਈਟਸ ਦੇ ਵਾਇਓਲੇਸ਼ਨ ਹੋਇਆ ਔਰ ਬ੍ਰੇਕ ਤੋਂ ਪਹਿਲਾਂ ਜਸਵੰਤ ਸਿੰਘ ਖਾਲਰਾ ਦਾ ਜਿਹੜਾ ਪਹਿਲੀ 4 ਮਿੰਟ ਸੀਗੀ ਜਿਹੜੀ ਸਪੀਚ ਉਹਨਾਂ ਨੇ ਡਿਕਸੀ ਗੁਰਦੁਆਰਾ ਕੀਤਾ ਟੋਰਾਂਟੋ ਦੇ ਵਿੱਚ ਉਹ ਸਪੀਚ ਤੁਹਾਡੇ ਲਈ ਪੇਸ਼ ਕੀਤੀ ਔਰ ਨਾਲ ਦੀ ਨਾਲ ਜਗਮੀਤ ਸਿੰਘ ਜਿਹੜੇ ਕਿ MLA ਹੈਗੇ ਔਰ MPP ਹੈਗੇ ਆਂਟੇਰੀਓ ਦੇ ਵਿੱਚ ਉਹਨਾਂ ਨੇ ਇੱਕ ਰੈਜ਼ੋਲੂਸ਼ਨ ਪਾਸ ਕੀਤਾ ਆਫ ਦੇ ਪੋਲੀਟੀਕਲ ਪਾਰਟੀ ਦੇ ਨੈਸ਼ਨਲ ਕਾਨਫਰੰਸ ਕਿ recognizing Jaswant Singh Kalra as a a human rights activist and recognizing the work that he's done. Raj, ਇੱਕ question ਮੈਂ ਤੁਹਾਡੇ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀਗੀ that Kalra ਸਾਹਿਬ ਜੇ ਉਹਨਾਂ ਨੇ ਇੱਥੇ ਰਹਿਣਾ ਹੋਵੇ would they have had problems getting refugee status? ਜੇ ਖਾਲਰਾ ਸਾਹਿਬ ਇੱਥੇ ਰਹਿਣਾ ਚਾਹੁੰਦੇ ਸੀਗੇ ਉਹਨਾਂ ਦੀ ਰੈਫਿਊਜੀ ਕੇਸ ਤੁਸੀਂ ਆਲਮੋਸਟ ਕਹਿ ਸਕਦੇ ਸੀ ਕਿ ਵਾਸ ਗੈਰੰਟੀਡ ਉਹਨਾਂ ਦੀ ਪ੍ਰੋਫਾਈਲ ਇੰਨਾ ਜ਼ਿਆਦਾ ਸੀਗਾ ਉਸ ਟਾਈਮ ਤੇ ਹਿਊਮਨ ਰਾਈਟਸ ਵਾਇਲੇਸ਼ਨਸ was well established ਉੱਥੇ ਕੋਈ ਸਟੇਟ ਪ੍ਰੋਟੈਕਸ਼ਨ ਨਹੀਂ ਸੀਗੀ ਕਿਉਂਕਿ ਸਟੇਟ ਹੀ ਅਤਿਆਚਾਰ ਕਰ ਰਹੀ ਸੀਗੀ ਤੇ ਨਾਲੇ ਕਿ ਉਹ ਕਿਤੇ ਹੋਰ ਜਾ ਵੀ ਨਹੀਂ ਸਕਦੇ ਸੀਗੇ ਕਿਉਂਕਿ ਅਗੇਨ ਇਹਨਾਂ ਕੋਲੇ ਸਟੇਟ ਕੋਲੇ ਕੰਟਰੋਲ ਹੈਗੀ ਪੂਰੀ ਟੈਰੀਟੋਰੀ ਦੇ ਉੱਤੇ ਸੋ ਜੇ ਉਹ ਚਾਹੁੰਦੇ ਸੀਗੇ ਜੇ ਉਹਨਾਂ ਨੇ ਰੈਫਿਊਜੀ ਕਲੇਮ ਦਰਜ ਕੀਤਾ ਜਾਂ ਉਹਨਾਂ ਨੇ ਫਾਈਲ ਕੀਤਾ ਆਈ ਕੈਨ ਸੇ ਦੈਟ ਇਟ ਵੁੱਡ ਬੀ ਆਲਮੋਸਟ ਅ ਸਲੈਮ ਡੰਕ ਵੀ ਉਹ ਇੱਥੇ ਰਹਿਣ ਦੀ ਇਜਾਜ਼ਤ ਉਹਨਾਂ ਨੂੰ ਮਿਲ ਜਾਂਦੀ ਤੇ ਉਹ ਆਪਦੀ ਫੈਮਿਲੀ ਨੂੰ ਇੱਥੇ ਬੁਲਾ ਸਕਦੇ ਸੀਗੇ ਤੇ ਇੱਥੇ ਪਰਮਨੈਂਟ ਰੈਜ਼ੀਡੈਂਟ ਆਫ ਕੋਰਸ ਬਣ ਜਾਂਦੇ I mean when ਜੋ ਤੁਸੀਂ ਇੰਨੇ ਇਨਵੈਸਟਡ ਹੈਗੇ ਆ ਆਪਣੇ ਕਾਜ਼ ਦੇ ਵਿੱਚ ਹੈਰਾਨੀ ਵਾਲੀ ਗੱਲ ਹੁੰਦੀ ਆ that Mr. Kalra was a freedom fighter for justice for this issue. Or it's also surprising that in 1995, 2006 there was to see or 2005 there one of the killers it took until that for the prosecution to go through. those are 5 November 2005 ਦੇ conviction ਹੋਈ ਸੀ so 9 ਸਾਲ ਲੱਗ ਗਏ ਸੀਗੇ
for that to go through. So ਇਸ ਹਫਤੇ ਅਸੀਂ ਗੱਲਬਾਤ ਕਰਦੇ ਹਾਂ ਹਿਊਮਨ ਰਾਈਟਸ ਇਸ਼ੂ ਦੇ ਬਾਰੇ, ਖਾਸ ਕਰਕੇ 1984 to 1995 ਜਿਹੜੇ ਪੰਜਾਬ ਦੇ ਵਿੱਚ ਹਾਲਾਤ ਸੀਗੀ, ਔਰ ਇੱਕ ਹੋਰ ਵੀ ਕੇਸ ਹੈ ਸਤਵੰਤ ਸਿੰਘ ਮਾਨਕ, ਉਹਦੇ ਬਾਰੇ ਅਸੀਂ ਗੱਲ ਕਰਾਂਗੇ ਕੋਈ ਸੰਦੇਸ਼ਾਂ ਤੋਂ ਬਾਅਦ. Legal affairs and conflicts, issues and redressals, litigation and consequences. This is the Legal Viewpoint with your hosts Andy Hare and Raj Sharma. CKYR 106.7 Red FM Calgary, ਤੁਸੀਂ ਸੁਣ ਰਹੇ ਹੋ The Legal Viewpoint with your host Andy Hare, Raj Sharma. ਇਸ ਹਫਤੇ ਅਸੀਂ 1984 to 1995 ਜਿਹੜੇ ਪੰਜਾਬ ਦੇ ਹਿਊਮਨ ਰਾਈਟਸ ਵਾਇਲੇਸ਼ਨ ਉਹਦੇ ਬਾਰੇ ਗੱਲ ਕਰਦੇ ਹਾਂ, ਔਰ ਦੱਸ ਸਕਦੇ ਕਿ ਇਸ ਹਫਤੇ ਅਸੀਂ ਕਾਲ ਕੋਈ ਲੈਣੀ ਨਹੀਂ ਇਸ ਟੌਪਿਕ ਦੇ ਉੱਤੇ, ਕਾਲ ਕਾਫੀ ਆਈ ਜਾਂਦੀ ਹੈ, ਪਰ ਅਸੀਂ ਸਾਡੇ ਕੋਲ ਇੰਨਾ ਕੰਟੈਂਟ ਹੈਗਾ ਇਸ ਇਸ਼ੂ ਦੇ ਬਾਰੇ, ਸਾਡੇ ਕੋਲ ਸਮਾਂ ਨਹੀਂ ਹੈਗਾ ਕਾਲਸ ਲੈਣ ਦੇ. ਸੋ ਰਾਜ, ਆਪਾਂ ਜਿਹਨਾਂ ਆਪਾਂ ਸ਼ੋਅ ਦਾ ਪ੍ਰੈਪ ਕਰਦੇ ਹਾਂ, ਔਰ ਜਿਹੜੇ ਆਪਣੇ ਕੋਲ ਡਿਜੀਟਲ ਕਲਿੱਪ ਆਪਣੇ ਸਾਡੇ ਕੋਲ ਆ, ਵੀ ਨੀਡ ਟੂ ਟੈਲ ਐਵਰੀਬਡੀ ਕਿ ਜਿਹੜੇ ਇੱਕ ਆਰਗੇਨਾਈਜੇਸ਼ਨ ਇਨਸਾਫ, ਜਿਹੜੇ US ਤੋਂ ਇੱਕ ਆਰਗੇਨਾਈਜੇਸ਼ਨ ਹੈਗੀ ਹੈ, ਉਹਨਾਂ ਨੇ ਬਹੁਤ ਸਾਡੀ ਮਦਦ ਕੀਤੀ ਇਸ ਹਫਤੇ ਇਸ ਟੌਪਿਕ ਦੇ ਉੱਤੇ, ਜਿਹਨਾਂ ਨੂੰ ਮਟੀਰੀਅਲ ਉਹਨਾਂ ਨੇ ਸਾਨੂੰ ਪ੍ਰੋਵਾਈਡ ਕੀਤਾ, ਔਰ ਅਸੀਂ ਅਟੈਂਪਟ ਵੀ ਕੀਤਾ ਸੀ ਕਿ ਕੋਈ ਉਹਨਾਂ ਦੇ ਆਰਗੇਨਾਈਜੇਸ਼ਨ ਤੋਂ ਸਾਡੇ ਨਾਲ ਇਸ ਹਫਤੇ ਏਅਰ 'ਤੇ ਆਵੇ, ਪਰ they couldn't be with us. So Raj, ਆਪਾਂ ਪਹਿਲਾਂ ਇੱਕ whistleblower ਦੇ ਬਾਰੇ ਗੱਲ ਕਰਦੇ ਜਿਹੜਾ ਜਸਵੰਤ ਸਿੰਘ ਖਾਲਰਾ ਸੀਗਾ, ਜਿਹੜਾ ਕਿ ਇੱਕ ਆਪਾਂ ਕਹਿ ਸਕਦੇ ਆਊਟਸਾਈਡਰ ਸੀਗਾ, ਆਮ ਬੰਦਾ ਸੀਗਾ, ਜਿਹੜੇ ਆਪਦੇ ਜਿਹੜੇ ਫਰੈਂਡਸ ਕੋਈ ਉਹਦੀ ਕਮਿਊਨਿਟੀ ਦੇ ਵਿੱਚ ਲੋਕ ਮਿਸਿੰਗ ਸੀਗੇ, ਅਤੇ ਉਹਨੇ ਫਿਰ ਆਪਦੀ ਇਨਵੈਸਟੀਗੇਸ਼ਨ ਕੀਤੀ ਹੈ, ਪਰ ਹੀ ਇਜ਼ ਨਾਟ ਦੀ ਓਨਲੀ whistleblower. I think Andy, it's important that ਆਪਾਂ ਕਹਿ ਸਕਦੇ ਹਾਂ ਵੀ ਜੇ ਕੋਈ ਜਣਾ ਇਹ ਕਹਿ ਵੀ ਖਾਲਰਾ ਸਾਹਿਬ ਦੇ 'ਚ ਇਹ ਧੱਕਾ ਹੋਇਆ ਜਾਂ ਇਨਸਾਫ ਹੋਇਆ ਔਰ ਨਾ ਇਨਸਾਫੀ ਹੋਈ, ਵੀ ਇਹ ਆਈਸੋਲੇਟਡ ਕੇਸ ਹੈ. ਇਹ ਆਈਸੋਲੇਟਡ ਕੇਸ ਨਹੀਂ ਹੈਗੀ, ਕਿਉਂਕਿ ਹੋਰ ਵੀ whistleblowerਸ ਹੈਗੇ ਜਿਨ੍ਹਾਂ ਨੇ ਅੱਗੇ ਆਏ ਆ ਅਤੇ ਜਿਹੜੇ ਸਾਨੂੰ ਆਪਣਾ ਦੱਸ ਰਹੇ ਆ ਵੀ ਕੀ ਕੁਛ ਹੋਇਆ ਸੀਗਾ. ਸੋ ਇੱਕ ਹੋਰ whistleblower ਹੈਗਾ, ਉਹਦਾ ਨਾਂ ਹੈਗਾ ਸਤਵੰਤ ਸਿੰਘ ਮਾਨਕ. ਖੈਰ ਮੇਬੀ ਸਮ ਜਿਹੜੇ ਸਰੋਤੇ ਹੈਗੇ ਉਹ ਜਾਣਦੇ ਹੋ ਗਏ ਇਸ ਕੇਸ ਨੂੰ. ਮਾਨਕ ਸਾਹਿਬ ਇੱਕ ਪੁਲਿਸ ਆਫਿਸਰ ਰਿਹਾ ਪੰਜਾਬ ਦੇ ਵਿੱਚ. 1985 ਦੇ ਵਿੱਚ ਉਹਨਾਂ ਨੇ ਪੁਲਿਸ ਫੋਰਸ ਦੇ ਵਿੱਚ ਸ਼ੁਰੂ ਕੀਤਾ, ਅਤੇ ਜਦੋਂ ਉਹ ਪੁਲਿਸ ਫੋਰਸ ਵਿੱਚ ਸ਼ੁਰੂ ਕੀਤੀ ਹੈ, ਜਦੋਂ ਉਹਨਾਂ ਨੇ ਪੁਲਿਸ ਫੋਰਸ ਤੋਂ ਨਿਕਲੇ, ਉਹਨਾਂ ਨੇ ਕਿਹਾ ਕਿ ਮੈਂ 15 ਅਨਆਰਮਡ ਇੰਡੀਵਿਜੂਅਲਸ ਨੂੰ ਦੇਖਿਆ ਜਿਹੜੇ ਪੁਲਿਸ ਨੇ ਉਹਨਾਂ ਨੂੰ ਮਾਰਿਆ, ਟੋਰਚਰ ਕੀਤਾ, ਔਰ ਖਾਸ ਕਰਕੇ ਉਹ ਇਨੋਸੈਂਟ ਸੀਗੇ ਬੰਦੇ, ਅਤੇ ਉਹਨਾਂ ਦੇ ਲਈ ਆਪਾਂ ਇੰਗਲਿਸ਼ ਕਹਿੰਦੇ ਜਿਹੜਾ ਲਾਸਟ ਸਟਰਾ ਹੁੰਦਾ, ਔਰ ਦ ਸਟਰਾ ਦੈਟ ਬ੍ਰੋਕ ਦ ਕੈਮਲਸ ਬੈਕ. ਜਿਹੜਾ 10 ਮੈਨੂੰ ਲੱਗਦਾ 10ਵੀਂ ਪੜ੍ਹਿਆ ਸੀਗਾ ਰਾਜ, 10 ਗ੍ਰੇਡ 10 ਦੇ ਵਿੱਚ ਮੁੰਡਾ ਸੀਗਾ, ਉਹਨੂੰ ਵੀ ਉਹਨਾਂ ਨੇ ਮਾਰਤਾ ਸੀਗਾ. ਉਹਨੇ ਜਿਹੜੇ ਉਹਦੀ ਐਵੀਡੈਂਸ ਸੀਗੀ, ਉਹਨੇ ਕਿਹਾ ਕਿ ਆਫਟਨ ਟਾਈਮਸ ਗ੍ਰੇਨੇਡਸ ਅਤੇ ਜਿਹੜੇ ਲਾਈਟ ਮਸ਼ੀਨ ਗਨ ਹੁੰਦੇ ਸੀਗੇ, ਜਿਹੜੇ ਪੁਲਿਸ ਵਾਲੇ ਸੀਗੇ, ਉਹਨਾਂ ਨੇ ਆਪੇ ਹੀ ਪਲਾਂਟ ਕਰ ਲੈਣੇ ਲੋਕਾਂ ਦੇ ਉੱਤੇ, ਫਿਰ ਕਹਿ ਦੇਣਾ ਕਿ ਤੁਸੀਂ ਆਤੰਕਵਾਦੀ ਹੈਗੇ ਆ ਜਾਂ ਤੁਸੀਂ ਖਾੜਕੂ ਬੰਦੇ ਹੈਗੇ ਆ ਅਤੇ ਅਸੀਂ ਤੁਹਾਨੂੰ ਫੜਨਾ, ਅਤੇ ਉਹਨਾਂ ਨੂੰ ਫਿਰ ਗ੍ਰਿਫਤਾਰ ਕਰ ਦਿੰਦੇ ਸੀਗੇ. ਉਹਨਾਂ ਨੇ ਆਪ ਕਿਹਾ ਕਿ ਮੈਂ ਇਸ ਕੰਮ ਦੇ ਵਿੱਚ ਇਨਵੋਲਵ ਨਹੀਂ ਸੀਗਾ, ਉਹ ਰਿਫਿਊਜ਼ ਕਰਦੇ ਸੀ ਕਿ ਜੇ ਤੁਸੀਂ ਬੰਦੇ ਨੂੰ ਟੋਰਚਰ ਕਰਨਾ, ਮੈਂ ਇਸ ਕੰਮ ਦੇ ਵਿੱਚ ਮੈਂ ਨਹੀਂ ਵੜਨਾ ਇਸ ਕੰਮ ਦੇ ਵਿੱਚ. ਸੋ ਇਹਦੇ ਕਰਕੇ ਰਾਜ ਉਹਦੇ ਆਪ ਦੇ ਜਿਹੜੇ ਪੁਲਿਸ ਫੋਰਸ ਵਾਲੇ ਮੈਂਬਰ ਸੀਗੇ, they tortured him while he was a police officer for 42 days. Well, ਗੱਲ ਕੀ ਹੋਈ ਸੀ, ਉਹਨਾਂ ਨੇ ਨਾ ਇਸਤੀਫਾ ਦਿੱਤਾ ਸੀਗਾ ਕੁਲਵੰਤ ਸਿੰਘ ਦੀ ਮਰਡਰ ਤੋਂ ਬਾਅਦ. ਜਿਹੜਾ 15-16 ਸਾਲ ਦਾ ਮੁੰਡਾ ਸੀਗਾ, ਉਹਦੀ ਮਰਡਰ ਤੋਂ ਬਾਅਦ ਇਹਨਾਂ ਨੇ, ਮਾਨਕ ਸਾਹਿਬ ਨੇ ਇਸਤੀਫਾ ਦਿੱਤੀ. ਇਸਤੀਫਾ ਤੋਂ ਬਾਅਦ ਉਹਨਾਂ ਨੇ ਕੇਸ ਦਰਜ ਕੀਤੀ ਆਪਣੇ ਹੀ ਪੁਲਿਸ ਆਫਿਸਰ ਦੇ ਖਿਲਾਫ, ਅਤੇ ਉਹ ਕੇਸ ਕਰਨ ਤੋਂ ਬਾਅਦ ਉਹਨਾਂ ਦੇ ਮਾਨਕ ਸਾਹਿਬ ਦੇ ਖਿਲਾਫ ਫਾਲਸ ਕੇਸ ਕੀਤਾ, ਅਤੇ ਫਿਰ ਇਹਨਾਂ ਨੂੰ ਟੋਰਚਰ ਵੀ ਕੀਤਾ ਅਤੇ ਧਮਕਾਇਆ ਵੀ. ਇਹਨਾਂ ਦੇ ਇਹਨਾਂ ਦੇ ਪਿਤਾ ਜੀ ਨੂੰ ਟੋਰਚਰ ਕੀਤਾ, ਪਿਤਾ ਜੀ ਨੂੰ ਮਾਰ ਲਿਆ ਸੀਗਾ, ਅਤੇ ਫਿਰ ਉਹ ਤੋਂ ਬਾਅਦ ਇਹਨਾਂ ਨੇ ਕੋਸ਼ਿਸ਼ ਕੀਤੀ. ਹੁਣ 20 ਸਾਲ ਵਾਸਤੇ ਇਹਨਾਂ ਦੀ ਕੋਸ਼ਿਸ਼ ਜ਼ਾਹਿਰ ਹੈਗੀ ਆ ਇਨਸਾਫ ਵਾਸਤੇ, ਅਤੇ ਉਹਨਾਂ ਦੇ ਬਾਰੇ ਇੱਕ ਕੰਟੈਂਟ, ਵੀਡੀਓ ਕੰਟੈਂਟ ਤੁਹਾਡੇ ਕੋਲ ਹੈਗੀ, ਤੁਹਾਡੇ ਵਾਸਤੇ ਹੈਗੀ. ਬਿਲਕੁਲ, ਇਨਸਾਫ ਜਿਹੜੀ ਆਰਗੇਨਾਈਜੇਸ਼ਨ ਉਹਨਾਂ ਨੇ ਸਾਡੇ ਲਈ ਪ੍ਰੋਵਾਈਡ ਕੀਤੀ, ਇੱਕ ਵੀਡੀਓ ਉਹਨਾਂ ਨੇ ਇੱਕ ਡਾਕੂਮੈਂਟਰੀ ਇਹਦੇ ਉੱਤੇ ਤਿਆਰ ਕੀਤੀ ਹੈ, ਜਿਹੜੇ ਹੁਣ ਮਈ ਦੇ ਵਿੱਚ ਮੈਨੂੰ ਲੱਗਦਾ ਰਿਲੀਜ਼ ਹੋਈ ਆ. ਉਹਦਾ ਨਾਂ ਹੈਗਾ ਦ ਲਾਸਟ ਕਿਲਿੰਗ. ਉਹਦੇ ਜਿਹੜੇ ਡਾਕੂਮੈਂਟ ਦੀ ਜਿਹੜੀ ਟ੍ਰੇਲਰ ਹੈਗੀ ਆ, ਉਹ ਤੁਹਾਡੇ ਲਈ ਪਲੇ ਕਰਦੇ ਹਾਂ. Manak was one of the rare cop who not only broke ranks, he left the police, he suffered prosecution, he survived with great luck. 1991 ਦੇ 11ਵੇਂ ਮਹੀਨੇ ਤੋਂ 12/4/93 ਦੇ ਪੀਰੀਅਡ ਦੇ ਵਿੱਚ CI ਸਟਾਫ ਦੇ ਵਿੱਚ ਜਿਹੜੀ 15-16 ਮੁਕਾਬਲੇ ਮੈਂ ਅੱਖੀ ਵੇਖੀ, ਜਿਨ੍ਹਾਂ ਦੇ 10 ਦਾ ਮੈਂ ਕੇਸ ਵੀ ਲੜ ਰਿਹਾ,
ਉਦੋਂ ਇਹੋ ਜਿਹਾ ਦੌਰ ਸੀਗਾ ਪੁਲਿਸ ਤੁਰੇ ਜਾਂਦੇ ਬੰਦੇ ਨੂੰ ਐਵੇਂ ਸ਼ੱਕ ਦੇ ਤੌਰ ਤੇ ਚੱਕ ਲੈਣਾ ਜੇ ਕਿਸੇ ਦਾੜੀ ਰੱਖੀ ਹੈ ਪੱਗ ਵਧੀਆ ਬੰਨੀ ਹੈ ਜਾਂ ਜਿਹਦੇ ਕੜੇ ਪਾਏ ਆ ਉਹਨਾਂ ਨੂੰ ਫੜ ਲੈਣਾ ਦੇ ਖੜਕੂ ਹੋਣਗੇ Whenever the state wants, they can suspend all laws, resort to wholesale violence, and once the population is suppressed, then restore back to a kind of democratic mask, so that the rest of the population who have not been victimized, they will not even understand. Only the victims understand. The people who have not been touched by this violence, they say it's all talk, nothing happened. ਮੈਂ ਹੱਥਕੜੀ ਖੋਲੀ ਕੁਲਵੰਤ ਸਿੰਘ ਕੰਤੇ ਦੀ ਮੈਂ ਆ ਕੇ ਕੈਂਟਰ 'ਚ ਬੈਠ ਗਿਆ ਸਾਰਾ ਕੁਝ ਸੀਨ ਦੇਖੀ ਆ ਕੇ ਗੋਲੀਆਂ ਮਾਰਤੀਆਂ ਫਿਰ ਉਹਦੀ ਧੌਣ ਵੜਤੀ ਨਹਿਰ ਸੁੱਟ ਦਿੱਤੀ ਇਸੇ ਜਗ੍ਹਾ 'ਤੇ ਉਹਦੀ ਬੋਡੀ ਰਹਿ ਗਈ ਬੀਜ ਫੜ ਕੇ ਤੇ ਆ ਪੇਟ ਪਾੜਤਾ ਉਹ ਨਾੜਾਂ ਕੱਟ ਦਿੰਦੇ ਸੀ ਉਹ ਨਾੜਾਂ 'ਚ ਪਾਣੀ ਪੈ ਜਾਂਦਾ ਜਿਹੜੀ ਲਾਸ਼ ਉੱਪਰ ਆਉਂਦੀ ਨਹੀਂ ਸੀ 2 ਜਣੇ ਚੱਕ ਕੇ ਤੁਹਾਨੂੰ ਇਹਦੇ ਵਿੱਚ ਸੁੱਟ ਦਿੱਤਾ ਹੈ Anak filed the case in 1994 in the High Court. Ordinarily, the case should have been immediately decided because ultimately, what is this case about? This case is about crimes of killing of not one person or 2 person, about 12 person. Yet nobody is deciding this case. ਨਵਾਂ ਬੱਚਾ 10ਵੀਂ ਪੜ੍ਹਦਾ ਬੱਚਾ ਜਿਹਨੂੰ ਇਹ ਦੁਨੀਆ ਦੀ ਸੁੱਧ ਬੁੱਧ ਨਹੀਂ ਸੀ ਤੇ ਇਹਨਾਂ ਨੇ ਬਸ ਸਿੱਧਾ ਉਹਨੂੰ ਲਿਆ ਕੇ ਕਾਊਂਟਰ ਕਰ ਦਿੱਤਾ ਉਸ ਤੋਂ ਬਾਅਦ ਮੇਰੇ ਦਿਲ ਚੱਲ ਗਿਆ ਨਹੀਂ ਛੱਡ ਦੇ ਫਿਰ ਮੈਂ ਵਾਈਟ ਤੁਸੀਂ ਸੁਣ ਰਹੇ ਹੋ ਮਲਕੀਤ ਸਿੰਘ ਨੂੰ Calgary's #1 South Asian station RedFM ਤੇ Legal affairs and conflicts, issues and redressals, litigation and consequences. This is the Legal Viewpoint with your hosts Andy Hare and Raj Sharma. CKYR 106.7 Red FM Calgary, or ਤੁਸੀਂ ਸੁਣ ਰਹੇ ਹੋ The Legal Viewpoint with your host Andy Hare, Raj Sharma. Thanks for making us part of your Friday. ਇਸ ਹਫ਼ਤੇ ਅਸੀਂ ਗੱਲਬਾਤ ਕਰਦੇ ਹਾਂ ਜਿਹੜਾ ਪੰਜਾਬ ਦੇ ਵਿੱਚ 1984 ਤੋਂ 95 ਤੱਕ ਜਿਹੜੇ ਹਿਊਮਨ ਰਾਈਟਸ ਵਾਇਓਲੇਸ਼ਨਸ ਹੋਇਆ ਔਰ ਖਾਸ ਕਰਕੇ ਅਸੀਂ ਪਹਿਲਾਂ ਜਸਵੰਤ ਸਿੰਘ ਖਾਲਰਾ ਬਾਰੇ ਗੱਲ ਕੀਤੀ ਹੈ ਔਰ ਹੁਣ ਆਪਾਂ ਸਤਵੰਤ ਸਿੰਘ ਮਾਨਕ ਦੇ ਬਾਰੇ ਗੱਲ ਕਰਦੇ ਜਿਹੜੇ ਕਿ ਇੱਕ ਪੰਜਾਬ ਪੁਲਿਸ ਫੋਰਸ ਦੇ ਮੈਂਬਰ ਰਹੇ ਆ ਪਰ ਉਹ ਜੌਬ ਛੱਡ ਕੇ ਜਦੋਂ ਉਹਨੂੰ ਤੋਂ ਬਰਦਾਸ਼ਤ ਨਹੀਂ ਹੋਇਆ ਕਿ ਇੰਨੇ innocent ਲੋਕ ਪੰਜਾਬ ਪੁਲਿਸ ਮਾਰੀ ਜਾਂਦੀ ਆ ਫॉर no reason ਉਹਦੇ ਬਾਰੇ ਅਸੀਂ ਹੁਣ ਗੱਲ ਕਰਦੇ ਹਾਂ ਉਸ ਪਹਿਲਾਂ ਬ੍ਰੇਕ ਤੋਂ ਪਹਿਲਾਂ ਅਸੀਂ ਕਲਿੱਪ ਪਲੇ ਕੀਤੀ ਸੀਗੀ ਜਿਹੜੀ ਕਿ ਇੱਕ ਡਾਕੂਮੈਂਟਰੀ ਤੋਂ ਟ੍ਰੇਲਰ ਸਾਨੂੰ ਮਿਲੀ ਹੈ ਜਿਹੜੀ ਇਨਸਾਫ ਆਰਗੇਨਾਈਜੇਸ਼ਨ ਹੈਗੀ ਹੈ ਜਿਹੜੀ US ਦੇ ਵਿੱਚ ਆਰਗੇਨਾਈਜੇਸ਼ਨ ਹੈਗੀ ਹੈ ਜਿਹੜੇ ਕਿ ਇਹ ਹਿਊਮਨ ਰਾਈਟਸ ਦੇ ਬਾਰੇ ਜਿਹੜੇ ਮੈਸ ਸਟੇਟ ਕ੍ਰਾਈਮਸ ਹੁੰਦੇ ਉਹਨਾਂ ਦੇ ਬਾਰੇ ਕੰਮ ਕਰਦੇ ਔਰ ਮੈਂ ਬੇਨਤੀ ਕਰਦਾ ਜੇ ਤੁਹਾਡੇ ਕੋਲ ਟਾਈਮ ਹੈਗਾ ਉਹਨਾਂ ਦੇ ਵੈਬਸਾਈਟ 'ਤੇ ਪਹੁੰਚੋ www.insaaf.org ਔਰ ਥੋੜ੍ਹਾ ਜਿਹਾ ਰਿਸਰਚ ਕਰੋ ਕਿਉਂਕਿ ਇਟਸ ਅ ਵੰਡਰਫੁਲ ਆਰਗੇਨਾਈਜੇਸ਼ਨ ਮੈਨੂੰ ਵੀ ਨਹੀਂ ਪਹਿਲਾਂ ਬਾਲਾ ਪਤਾ ਸੀਗਾ ਇਹਨਾਂ ਦੇ ਬਾਰੇ ਪਰ ਹੁਣ ਜਿਹੜਾ ਕੰਮ ਇਹ ਕਰਦੇ ਆ ਬਹੁਤ ਵਧੀਆ ਕੰਮ ਹੈਗਾ ਔਰ ਜਿਹਨੂੰ ਲੋਕਾਂ ਨੂੰ ਲੋੜ ਹੈਗੀ ਹੈ ਇੰਡੀਆ ਦੇ ਵਿੱਚ ਐਡਵੋਕੇਸੀ ਬਾਰੇ ਦੇ ਲੋੜ they're doing a good job for them. ਸੋ ਜਿਹੜਾ ਇਹ ਸਤਵੰਤ ਸਿੰਘ ਮਾਨਕ ਦੀ ਕੇਸ ਮਾਨਕ ਕੇਸ ਹੈਗਾ ਜਦੋਂ ਮਾਨਕ ਸਾਹਿਬ ਨੇ ਰਾਜ ਕੇਸ ਸ਼ੁਰੂ ਕੀਤਾ ਆਪਦਾ ਡਿਊਰਿੰਗ ਦ ਕੇਸ ਜਦੋਂ ਉਹਨੇ ਫਾਈਲ ਕੀਤਾ ਜਿਹੜਾ ਉਹਦੇ ਫਾਦਰ ਸੀਗਾ ਉਹਨਾਂ ਨੇ ਪੰਜਾਬ ਪੁਲਿਸ ਨੇ ਮਾਰਤਾ ਸੀਗਾ ਉਹਦੇ ਫਾਦਰ ਨੂੰ ਔਰ ਖਾਸ ਕਰਕੇ ਇਹਦੇ ਬ੍ਰਦਰਸ ਨੂੰ ਇਹਦੇ ਭਰਾ ਨੂੰ ਉਹਨਾਂ ਨੇ ਟਰਾਈ ਕੀਤਾ ਕਿ ਬ੍ਰਾਈਬ ਕਰਕੇ ਕਿ ਤੁਹਾਨੂੰ ਪੰਪਾ ਨਵਾਂ ਦੇਵਾਂਗੇ ਜ਼ਮੀਨ ਲਈ ਪਾਣੀ ਕੱਢਣ ਲਈ ਔਰ ਪੈਸੇ ਵੀ ਦੇਵਾਂਗੇ ਤੁਸੀਂ ਕੇਸ ਆਪਦਾ ਵਾਪਸ ਕਰ ਲਓ ਉਹਦੀ ਜਿਹੜੀ ਹਰਾਸਮੈਂਟ ਸੀਗੀ ਪੰਜਾਬ ਪੁਲਿਸ ਤੋਂ ਇੰਨੀ ਜ਼ਿਆਦਾ ਹੋ ਗਈ ਸੀ ਕਿ ਉਹਨੂੰ 8 ਸਾਲ ਪੰਜਾਬ ਤੋਂ ਬਾਹਰ ਰਹਿਣਾ ਪਿਆ ਔਰ ਇਨ ਹਾਈਡਿੰਗ ਦੇ ਵਿੱਚ ਰਹਿਣਾ ਪਿਆ ਕਿਉਂਕਿ ਪੰਜਾਬ ਪੁਲਿਸ ਇੰਨਾ ਉਹਨੂੰ ਹਰਾਸ ਕਰਦੀ ਸੀਗੀ ਜਦੋਂ ਉਹਨਾਂ ਨੇ 1994 ਦੇ ਵਿੱਚ ਕੇਸ ਫਾਈਲ ਕੀਤਾ ਆਪਾਂ ਕਹਿ ਸਕਦੇ ਕਿ ਇੰਨੀ ਕਰਪਸ਼ਨ ਹੈਗੀ ਹੈ ਇੰਡੀਆ ਦੇ ਵਿੱਚ ਆਮ ਤੌਰ 'ਤੇ ਜਦੋਂ ਤੁਸੀਂ ਕੇਸ ਆਪਦਾ ਫਾਈਲ ਕਰ ਲੈਂਦੇ ਤੁਹਾਡਾ ਕੋਰਟ ਫਾਈਲ ਮਿਲਦਾ ਨੰਬਰ 'ਤੇ ਬਸ ਤੁਹਾਡਾ ਕੰਮ ਸ਼ੁਰੂ ਹੁੰਦਾ ਇਹਨਾਂ ਨੇ 1994 ਦੇ ਵਿੱਚ ਕੇਸ ਪੇਸ਼ ਕੀਤਾ ਕੋਰਟ ਦੇ ਵਿੱਚ ਔਰ 1995 ਤੱਕ ਉਹਨਾਂ ਨੂੰ ਕੋਈ ਰਿਸਪੌਂਸ ਵੀ ਨਹੀਂ ਮਿਲਿਆ ਕੋਰਟ ਤੋਂ ਕਿ ਤੁਹਾਡਾ ਕੇਸ ਫਰਮ ਹੋ ਗਿਆ ਜਾਂ ਨਹੀਂ ਹੋ ਗਿਆ ਉਸ ਤੋਂ ਬਾਅਦ ਜਿਹੜਾ CBI ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਹੈਗੀ ਉਹਨਾਂ ਨੇ ਆਪਦੀ ਕੇਸ ਮੂਹਰੇ ਕੀਤੀ ਅਤੇ ਕਹਿੰਦੇ ਕਿ ਇਹਨੇ ਇੰਨਾ ਚਿਰ ਕਿਉਂ ਲਾਇਆ ਕੇਸ ਲੈ ਕੇ ਆਉਣ ਲਈ ਇਹ ਜਿਹੜੇ 10 ਜਾਣੇ ਹੈਗੇ ਜੇ ਕਹਿੰਦਾ ਕਿ ਅਸੀਂ ਮਾਰਿਆ
ਦੂਸਰੀ ਗੱਲ ਉਹ ਕਹਿੰਦੇ ਸੀਗੇ ਕਿ ਜਿਹੜੇ ਤੁਹਾਡਾ ਕੇਸ ਹੈਗਾ, ਜਿਹੜਾ ਤੁਹਾਡਾ ਸਬੂਤ ਹੈਗਾ ਉਹ ਕਲੀਅਰ ਨਹੀਂ ਹੈਗਾ, ਸਟਰੋਂਗ ਨਹੀਂ ਹੈਗਾ, ਵੇਗ ਹੈ ਤੁਹਾਡਾ ਐਵੀਡੈਂਸ ਕਿ ਤੁਹਾਡਾ ਕੇਸ ਮੂਰੇ ਨਹੀਂ ਹੋਣਾ। 2002 ਦੇ ਵਿੱਚ ਫਿਰ ਉਹਨਾਂ ਨੇ ਰਾਜ ਵਾਸ ਸਟਿਲ ਬਿਫੋਰ ਦ ਕੋਰਟਸ, ਉਹਨਾਂ ਨੇ ਇੱਕ ਹੋਰ ਪਟੀਸ਼ਨ ਆਫ ਦ ਲਾਇਰ ਦੇ ਵਿੱਚ ਜੀ ਫਾਈਲ ਕੀਤਾ। ਸੋ ਨਾ ਹੁਣ ਆਪਾਂ ਨੂੰ 8 ਸਾਲ ਹੋ ਗਏ ਇਨ ਫਰੰਟ ਆਫ ਦ ਕੋਰਟਸ, ਰਾਈਟ। ਉਸ ਤੋਂ ਬਾਅਦ ਮੈਨੂੰ ਵੀ ਹੈਰਾਨੀ ਸੀਗੀ, ਐਂਡ ਦੈਨ ਆਈ ਥਾਟ ਨੋ ਮੇਬੀ ਆਮ ਨਾਟ ਸੋ ਸ਼ੌਕਡ ਕਿਉਂਕਿ ਇਟਸ ਇੰਡੀਆ। ਜਿਹੜੇ ਪੁਲਿਸ ਸੀਗੇ ਉਹਨਾਂ ਨੇ ਜਿਹੜਾ ਸਤਵੰਤ ਸਿੰਘ ਮਾਨਕ ਦਾ ਲਾਇਰ ਸੀਗਾ ਉਹਨੂੰ ਪੈਸੇ ਦੇ ਕੇ ਲਾਇਰ ਨੇ ਵਿਦਡਰਾ ਕੀਤਾ, ਔਰ ਜਿਹੜੀ ਪਟੀਸ਼ਨ ਸੀਗੀ ਉਹਨੇ ਕੋਰਟ ਚੋਂ ਵਿਦਡਰਾ ਕਰਤੀ ਬਿਨਾਂ ਦੱਸਿਆ ਨੂੰ, ਬਿਨਾਂ ਸਤਵੰਤ ਸਿੰਘ ਮਾਨਕ ਨੂੰ ਦੱਸਿਆ ਤੋਂ ਬਿਨਾਂ ਆਪਦੀ ਜਿਹੜੀ ਕੋਈ ਕੇਸ ਸੀਗੀ ਉਹਨੇ ਵਿਦਡਰਾ ਕਰ ਲਈ। ਉਹ ਫਿਰ 2 ਸਾਲ ਹੋਰ ਕੰਮ ਉਹਦਾ ਪਿੱਛੇ ਹੋ ਗਿਆ। 2004 ਦੇ ਵਿੱਚ ਸਤਵੰਤ ਸਿੰਘ ਮਾਨਕ ਨੇ ਆਪ ਕੋਰਟ ਦੇ ਮੂਹਰੇ ਗਿਆ ਅਤੇ ਕਿਹਾ ਕਿ ਮੈਂ ਪਟੀਸ਼ਨ ਆਪਦੀ ਹਜੇ ਰੱਖਣੀ ਆ। 2007 ਦੇ ਵਿੱਚ ਉਹਨਾਂ ਨੇ ਲਾਇਰ ਨੰਬਰ ਰੱਖਿਆ, ਉਹਦਾ ਨਾਂ ਸੀਗਾ ਰਣਜੀਤ ਸਿੰਘ। ਔਰ ਜੇ ਤੁਸੀਂ ਕਲਿੱਪ ਸੁਣਦੇ ਸੀਗੇ ਪਹਿਲਾਂ, ਜਿਹੜਾ ਬੰਦਾ ਇੰਗਲਿਸ਼ ਦੇ ਵਿੱਚ ਬੋਲਦਾ ਸੀਗਾ ਉਹ ਆਪਣੇ ਸਤਵੰਤ ਸਿੰਘ ਦੇ ਲਾਇਰ ਸੀਗੇ ਰਣਜੀਤ ਸਿੰਘ। 2008 ਦੇ ਵਿੱਚ ਇੱਕ ਹੋਰ ਜਸਟਿਸ ਸੀਗਾ, ਉਹਨਾਂ ਨੇ ਆਰਡਰ ਕੀਤਾ ਕਿ ਇਨਵੈਸਟੀਗੇਸ਼ਨ ਕਰੋ ਕਿ ਕਿਉਂ ਸਟੇਟ ਇੰਨੀ ਚਿਰ ਲਾਈ ਜਾਂਦੀ ਹੈ ਆਪਦੀ ਕੇਸ ਕਰਨ ਲਈ, ਅਤੇ ਇੰਨਾ ਚਿਰ ਕਿਉਂ ਲੱਗਿਆ ਇਸ ਕੇਸ ਨੂੰ ਮੂਹਰੇ ਹੋਣ ਲਈ। ਫਿਰ ਰਾਜ ਦੈਨ ਦ ਸਟੇਟ ਫਰਮ ਵਟ ਆਈ ਅੰਡਰਸਟੈਂਡ ਉਹਨਾਂ ਨੇ ਅਪੀਲ ਕੀਤਾ that ਇਹ ਜਿਹੜੀ decision ਸੀਗੀ ਕਿ there should be no investigation, or Raj and I believe that they won that appeal. Is that right? November 2013 ਦੇ ਵਿੱਚ ਹਾਈ ਕੋਰਟ ਨੇ ਸਤਵੰਤ ਸਿੰਘ ਮਾਨਕ ਦਾ ਕੇਸ ਡਿਸਮਿਸ ਉਹਨਾਂ ਨੇ ਕਰ ਲਿਆ, ਅਤੇ ਸਾਡੇ ਕੋਲ ਇੱਕ ਆਡੀਓ ਕਲਿੱਪ ਹੈਗੀ ਆ ਸਤਵੰਤ ਸਿੰਘ ਮਾਨਕ ਦੀ ਰਿਸਪੌਂਸ ਜਾਂ ਉਹਨਾਂ ਦੇ ਜਵਾਬ ਜਦੋਂ ਉਹਨੂੰ ਖਬਰ ਆ ਗਈ ਵੀ ਹਾਈ ਕੋਰਟ ਨੇ ਉਹਨਾਂ ਦਾ ਕੇਸ 19 ਸਾਲ ਬਾਅਦ ਉਹਨਾਂ ਨੇ ਡਿਸਮਿਸ ਕੀਤਾ। ਚੀਫ ਜਸਟਿਸ ਨੇ ਫੈਸਲਾ ਪੁਲਿਸ ਦੇ ਹੱਕ 'ਚ ਦਿੱਤਾ। ਉਹ ਜੱਜ ਤਾਂ ਸਿੱਧਾ ਕਹੀ ਜਾਂਦਾ ਪੁਲਿਸ ਦਾ ਮਨੋਬਲ, ਮਤਲਬ ਪੁਲਿਸ ਨੂੰ ਤਾਂ ਸਲੂਟ ਮਾਰਨਾ ਚਾਹੀਦਾ। ਉਧਰੋਂ ਕਾਲੇ ਦੌਰ ਜੱਜ ਕਹੀ ਜਾਂਦਾ ਪੁਲਿਸ ਨੂੰ ਸਲੂਟ ਮਾਰਨਾ ਚਾਹੀਦਾ। ਕਾਲੇ ਦੌਰ ਦੇ ਦਰਮਿਆਨ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। ਜੱਜ ਆਹ ਗੱਲ ਕਹੀ ਜਾਂਦੇ ਆ, ਦੱਸੋ ਤੇ ਫਿਰ ਕੀ ਇਹਨਾਂ ਤੋਂ ਇਨਸਾਫ ਦੀ ਮੰਗ ਕਰ ਸਕਦੇ? ਹਾਂ, ਸੁਪਰੀਮ ਕੋਰਟ ਜਾਣਾ ਪੈਣਾ ਹੁਣ ਆਪਾਂ। ਸੁਪਰੀਮ ਕੋਰਟ ਜਾਵਾਂਗੇ ਸਾਰੇ ਪਰਿਵਾਰਾਂ ਨਾਲ ਲੈ ਕੇ। ਭਾਜੀ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੁੰਦਾ ਪਿਆ? ਮੈਨੂੰ ਕੀ ਮਹਿਸੂਸ ਹੋਣਾ, ਮੇਰਾ ਤਾਂ ਹੁਣ ਜਿਹੜਾ ਮਹਿਸੂਸ ਹੋਣਾ ਮੈਨੂੰ ਤਾਂ ਤੁਹਾਨੂੰ ਜਾਪ ਰਹੇ ਆ। ਜਦੋਂ ਬੰਦੇ ਨਾਲ ਇੰਨੀ ਜੰਗ ਲੜ ਕੇ ਤੇ ਇੰਨੇ ਪ੍ਰੂਫ ਵੀ ਦੇ ਕੇ ਤੇ ਫਿਰ ਵੀ ਉਸ ਨੂੰ ਮੰਨਿਆ ਨਾ ਜਾਵੇ, ਤੇ ਸਾਰਾ ਪਰਿਵਾਰ ਦਾ ਨੁਕਸਾਨ ਹੋ ਗਿਆ, ਆਪ ਦਾ ਨੁਕਸਾਨ ਹੋ ਗਿਆ, ਘਰ ਦਾ ਨੁਕਸਾਨ ਹੋ ਗਿਆ, ਤੇ ਫਿਰ ਵੀ ਇਨਸਾਫ ਨਹੀਂ। ਇਹ ਫਿਰ ਤੁਸੀਂ ਆਪ ਹੀ ਸਿਆਣੇ ਬੰਦੇ, ਮਨ ਤੇ ਕੀ ਬੀਤਦੀ। ਉਹਨੇ ਕੋ ਰੋਕ ਕੇ ਨਹੀਂ ਕਹਿਣ ਦੱਸ ਸਕਦੇ। ਉਹਦੇ ਜਵਾਕ ਉਹ ਮੇਰਾ ਮੁੰਡਾ ਬਾਹਰ ਹੋਈ ਜਾਂਦਾ, ਮੈਂ ਕਿਹਾ ਵੀ ਤੂੰ ਮੇਰਾ ਹੌਸਲਾ ਬਣਾ ਯਾਰ, ਪਰ ਉਹ ਬੱਚਾ ਜੀ ਕਿਉਂਕਿ ਕਿਸੇ ਨੇ ਬਾਹਰ ਡਰਾ ਦਿੱਤਾ ਵੀ ਹੁਣ ਦੋਨੋਂ ਉਸਦਾ ਹੁਣ ਖਤਰਾ ਜ਼ਿਆਦਾ ਹੈ। ਇਹ ਪਹਿਲਾਂ ਤਾਂ ਕੋਰਟ ਕੇਸ ਚੱਲਦਾ ਹੈ, ਹੁਣ ਜ਼ਿਆਦਾ ਖਤਰਾ। ਮੈਂ ਇਹਨੂੰ ਕਿਹਾ ਐਡੀ ਕੋਈ ਗੱਲ ਨਹੀਂ, ਮੈਨੂੰ ਹੋਰ ਕੋਈ ਖਤਰਾ ਨਹੀਂ, ਮੇਰੇ ਮੁੰਡੇ ਦਾ ਹੀ ਖਤਰਾ ਵੀ ਹਲਕੇ ਕੁੱਤੇ ਦਾ ਕੀ ਪਤਾ ਕਿੱਦਾਂ ਨੂੰ ਮੂੰਹ ਲਾ ਦੇਣਾ। ਹਲਕੇ ਕੁੱਤੇ ਆ, ਫਿਰ ਰੌਲਾ ਤਾਂ ਪਾਈ ਜਾਣਾ ਤਗੜੇ ਹੋ ਕੇ। ਕੋਈ ਨਹੀਂ, ਸੱਚੇ ਪਾਤਸ਼ਾਹ ਕਲਗੀ ਵਾਲੇ ਦੇਣ ਵਾਲੇ ਹੌਸਲਾ ਉਹਦੇ ਬੱਚੇ ਹੈ। ਗੱਲ ਤਾਂ ਹੈ ਵੀ ਉਹਦੇ ਬੱਚੇ ਹੈ ਗੁਰੂ ਸਾਹਿਬ ਦੇ। ਹੌਸਲਾ ਤਾਂ ਸਾਨੂੰ ਰੱਖਣਾ ਜ਼ਰੂਰੀ ਹੈ, ਸਿਰਕ ਭਰੋਸਾ ਜ਼ਰੂਰੀ ਹੈ। ਸਾਨੂੰ ਆਪਣੇ ਗੁਰੂ ਤੇ ਸਿਰਕ ਭਰੋਸਾ ਜ਼ਰੂਰੀ ਹੈ। ਕੋਈ ਨਹੀਂ, ਹੌਸਲਾ ਰੱਖੇ ਆ, ਫਤਿਹ ਨਸੀਬ ਐਂ ਹੁੰਦੀ ਆ, ਹੌਸਲੇ ਰੱਖਿਆ। ਸੋ ਇਹ ਸਨ ਸਤਵੰਤ ਸਿੰਘ ਮਾਨਕ ਜਿਨ੍ਹਾਂ ਨੇ ਰਿਸਪੌਂਸ ਦਿੱਤਾ ਜਦੋਂ ਹਾਈ ਕੋਰਟ ਨੇ ਕਿਹਾ ਕਿ ਥੋੜ੍ਹੀ ਜਿਹੜੀ ਐਵੀਡੈਂਸ ਸੀਗੀ ਹੈ ਨਹੀਂ ਇਨਫ, ਔਰ ਕੇਸ ਉਹਨਾਂ ਨੇ ਡਿਸਮਿਸ ਕੀਤਾ। ਔਰ ਰਾਜ ਹੈਰਾਨੀ ਵਾਲੀ ਗੱਲ ਹੁੰਦੀ ਹੈ ਕਿ ਆਫਟਰ ਜਿਹੜਾ ਆਪਾਂ ਹੁਣ ਐਵੀਡੈਂਸ ਦੇਖਿਆ, ਇਨਸਾਫ ਨੇ ਕਾਫੀ ਕਲਿੱਪਸ ਆਪਾਂ ਨੂੰ ਪ੍ਰੋਵਾਈਡ ਕੀਤੇ ਆ। ਇੱਕ ਹੋਰ ਵੀ ਤੁਸੀਂ ਕਹਿ ਸਕਦੇ ਹੋ ਕਿ ਪੁਲਿਸ ਇਹੋ ਜਿਹਾ ਕੰਮ ਨਹੀਂ ਕਰਦੀ ਸੀ। ਇੱਕ ਹੋਰ ਵੀ ਉਹਨਾਂ ਨੇ ਕਲਿੱਪ ਪ੍ਰੋਵਾਈਡ ਕੀਤਾ ਜਿਹੜਾ ਲਖਵਿੰਦਰ ਸਿੰਘ ਆ, ਜਿਹੜਾ ਪੰਜਾਬ ਪੁਲਿਸ ਖੁਦ ਆਪ ਰਿਹਾ, ਅਤੇ 20 ਸਾਲ ਦੀ ਉਹਨੇ ਚੁੱਪ ਰਹੇ ਆ। ਅਤੇ ਉਹਨਾਂ ਨੇ ਫਿਰ ਕਿਹਾ ਕਿ ਜਿਹੜੇ ਉਹਨਾਂ ਨੇ ਅਟਰੋਸਿਟੀ ਆਪ ਦੇਖਿਆ, ਉਹਦਾ ਕਲਿੱਪ ਆਪਾਂ ਚੱਲ ਕੇ ਥੋੜ੍ਹੀ ਤੁਹਾਨੂੰ ਪੇਸ਼ ਕਰਦੇ ਹਾਂ। ਸਾਡੇ ਜ਼ਿਲ੍ਹੇ ਦੇ ਉਦੋਂ ਜਿਹੜੀ ਮੌਜੂਦਾ SSP ਉਹਨਾਂ ਨੇ ਮੇਰੇ ਮੱਥੇ 'ਤੇ ਇੱਦਾਂ ਗਾ ਕਰਕੇ ਨਾ ਮੌਜਰ ਰੱਖਿਆ, ਅਤੇ
ਮਾਤਾ ਨੂੰ ਕਹਿਣ ਲੱਗੇ ਵੀ ਦੱਸ ਹੁਣ ਇਹ ਆ ਮਾਰਦੀ ਇਹਨੂੰ ਕਿ ਰੱਖਦੀ ਹੈ। ਮਾਤਾ ਵਿਚਾਰੀ ਰੋਂਦੀ ਰਹਿੰਦੀ, ਕਹਿਣ ਲੱਗੀ ਵੀ ਨਹੀਂ, ਇੱਕ ਤਾਂ ਅੱਗੇ ਮਰ ਗਿਆ, ਇੱਕ ਇਹ ਤੁਹਾਡੇ ਕੋਲ ਹੈਗਾ, ਹੁਣ ਤੁਸੀਂ ਵੇਖ ਲਓ, ਜੇ ਰੱਖਣਾ ਰੱਖ ਲਓ, ਮਾਰਨਾ ਮਾਰ ਦਿਓ, ਹੁਣੇ ਰਹਿ ਵੀ ਮਰਿਆ ਮਰ ਗਈ ਹੈ। ਪਹਿਲਾਂ ਮੈਂ ਸਮਝਦਾ ਗਨ ਖਾਲੀ ਆ ਮੌਜਰ। ਫਿਰ ਜਦੋਂ ਦੂਜੀ ਵਾਰੀ ਉਹਨੇ ਲੋਡ ਕੀਤਾ ਨਾ, ਪੈਗ ਪੂਗ ਉਹਨੇ ਮਾਰਿਆ ਹੀ ਸ਼ਾਇਦ, ਦੂਜੀ ਵਾਰੀ ਲੋਡ ਕੀਤਾ ਤੇ ਪਹਿਲਾ ਰਾਊਂਡ ਜਿਹੜਾ ਚੈਂਬਰ 'ਚ ਸੀ ਉਹ ਬਾਹਰ ਡਿੱਗਾ। ਫਿਰ ਮੈਂ ਡਰ ਗਿਆ ਪੂਰੀ ਤਰ੍ਹਾਂ ਕਿ ਹੁਣ ਤਾਂ ਮੈਨੂੰ ਮਾਰ ਦੇਣਾ ਇਹਨੇ, ਵਾਕਈ ਲੋਡ ਹੈਗੀ ਗਨ। ਤੇ ਉਹਦੀ ਇੱਕ ਆਦਤ ਸੀ, ਇਦਾਂ ਕਰਦਾ ਹੁੰਦਾ ਸੀ ਮੌਜਰ ਹੱਥ 'ਚ ਆਏ ਉੱਕੜ ਦੁੱਕੜ ਪੰਬਾ ਪੋ 80-90 ਪੂਰਾ ਸੋ ਇਦਾਂ ਦੀ ਕੁਛ, ਜਿੱਦਾਂ ਬੱਚੇ ਪਹਿਲੀਆਂ ਖੇਡਦੇ ਹੁੰਦੇ। ਉਹ ਜੇ ਸੱਜੇ ਹੱਥ 'ਚ ਗਨ ਆ ਜਾਂਦੀ ਸੀ ਤੇ ਬੰਦਾ ਮਾਰ ਦਿੰਦਾ ਸੀ, ਜੇ ਖੱਬੇ ਹੱਥ ਜਾਂਦੀ ਇਹ ਨਹੀਂ ਮਾਰਦਾ। ਤੇ ਉਹ ਕੁਦਰਤੀ ਖੱਬੇ ਹੱਥ 'ਚ ਆ ਗਈ ਤੇ ਕਹਿੰਦੇ ਹੁਣ ਤੇਰੀ ਜਾਨ ਬਚ ਜੂਗੀ, ਨਹੀਂ ਤਾਂ ਤੂੰ ਨਹੀਂ ਬਚਣਾ। ਜੀ ਮੇਰਾ ਨਾਮ ਲਖਵਿੰਦਰ ਸਿੰਘ ਆ, ਪਿੰਡ ਥਾਂਦੇ 'ਚ ਰਹਿਣਾ ਹੈ। ਪਹਿਲਾਂ ਮੈਂ ਪੰਜਾਬ ਪੁਲਿਸ ਵਿੱਚ ਸੀ। ਮੈਂ 1987 'ਚ ਭਰਤੀ ਹੋਇਆ, 15/10/1987 ਨੂੰ ਭਰਤੀਆਂ ਗੁਰਦਾਸਪੁਰ ਦਾ ਨੰਬਰ ਮੈਨੂੰ ਮਿਲਿਆ ਸੀ। ਫਿਰ ਭਰਤੀ ਖੁੱਲੀ ਤੇ ਮੇਰਾ ਛੋਟਾ ਬ੍ਰਦਰ ਭੁਪਿੰਦਰ ਸਿੰਘ ਪਿੰਦਾ, ਉਹ ਵੀ ਪੰਜਾਬ ਪੁਲਿਸ 'ਚ ਭਰਤੀ ਹੋ ਗਿਆ। ਕੋਸ਼ਿਸ਼ ਕੀਤੀ ਅਸੀਂ, ਚਲੋ ਬਣ ਗਈ ਗੱਲ। ਦੋਨੋਂ ਮਹਿਕਮੇ 'ਚ ਬੜੇ ਵਧੀਆ ਫਸਟ ਕਲਾਸ ਨੌਕਰੀ ਕਰੀ, ਬੜੀ ਸੋਹਣੀ ਜ਼ਿੰਦਗੀ ਸੀ। ਤੇ ਸਾਡੇ ਪਿਤਾ ਜੀ ਵਾਈ ਵੂਈ ਕਰਦੇ ਸੀ, ਆਪਣਾ ਕਾਰੋਬਾਰ ਚੱਲੀ ਜਾਂਦਾ ਸੀ। ਕੁਛ ਦੇਰ ਨੌਕਰੀ ਕਰਨ ਤੋਂ ਬਾਅਦ ਮੇਰਾ ਜਿਹੜਾ ਭਰਾ ਹੈ ਛੋਟਾ, ਉਹ ਲੋਪੋਗੇ ਥਾਣੇ ਲੱਗਾ ਹੋਇਆ ਸੀ। ਉਦੋਂ ਉਹਨੇ ਕੁਛ ਬੰਦਿਆਂ ਨਾਲ ਰਿਲੇਸ਼ਨ ਸੀ, ਉਹਦੇ ਖਾਲਸਾ ਕਾਲਜ ਦੇ ਫੁੱਟਬਾਲ ਦਾ ਚੰਗਾ ਪਲੇਅਰ ਸੀ, ਉਹਦੇ ਲਿੰਕ ਸੀ ਪਹਿਲਾਂ ਖਾਲਸਾ ਕਾਲਜ ਦੇ ਮੁੰਡਿਆਂ ਨਾਲ। ਉਹਨਾਂ ਦੇ ਰੇਂਜ ਦੇ ਵਿੱਚ ਉਹ ਸਮਝ ਲਓ ਕਿ ਇੱਕ ਸੰਘਰਸ਼ ਦੇ ਵਿੱਚ ਜਿਹੜੇ ਬੰਦੇ ਉਹ ਜੋ ਮੌਜੂਦ ਸੀ, ਉਹਨਾਂ ਨਾਲ ਉਹਦੇ ਲਿੰਕ ਬਣ ਗਏ। ਜਿਹੜੀ ਉਦੋਂ ਸਾਡੀ ਪ੍ਰਮੁੱਖ ਜਥੇਬੰਦੀ ਸੀ ਖਾਲਿਸਤਾਨ ਲਿਬਰੇਸ਼ਨ ਫੋਰਸ ਦਾ ਹੀ ਓਪਨ ਹੀ ਮਤਲਬ ਉਹਨਾਂ ਦੇ ਨਾਲ ਰਲ ਗਿਆ। ਉਸ ਤੋਂ ਬਾਅਦ ਇਹ ਆਪਣਾ ਸੰਘਰਸ਼ ਚੱਲਦਾ ਰਿਹਾ ਇਹਨਾਂ ਦਾ, ਮੈਂ ਆਪਣੀ ਨੌਕਰੀ ਕਰਦਾ ਰਿਹਾ। ਫਿਰ ਮੈਂ ਡੈਪੂਟੇਸ਼ਨ ਤੇ ਅੰਮ੍ਰਿਤਸਰ ਆ ਗਿਆ। GIC ਜੁਆਇੰਟ ਇੰਟਰੋਗੇਸ਼ਨ ਸੈਂਟਰ ਪੰਜਾਬ ਦਾ ਹੈਗਾ, ਜਿਹਨੂੰ ਪੁਰਾਣੀ ਜੇਲ੍ਹ ਵੀ ਕਹਿੰਦੇ ਅੰਮ੍ਰਿਤਸਰ ਦੇ ਵਿੱਚ ਹੈਗਾ। ਮੈਂ ਤੇ ਮੋਟਰਸਾਈਕਲ ਡਰਾਈਵਰ ਸੀ ਉੱਥੇ। ਮੈਂ ਵਾਘੇ ਬਾਰਡਰ ਤੋਂ ਡਾਕ ਲਿਆ ਕੇ ਤੇ ਆਪਣੇ ਇੱਥੇ ਮਹਿਕਮੇ 'ਚ ਦਿੰਦਾ ਸੀ। ਜਿਹੜਾ ਬਾਕੀ ਮਹਿਕਮਾ ਸੀ ਉਹਨਾਂ ਦੀ ਡਿਊਟੀ ਇਹ ਸੀ ਕਿ ਬੰਦਿਆਂ ਨੂੰ ਇਹੋ ਹੀ ਕਰਨਾ, ਕਦੀ ਬਰਫ਼ ਤੇ ਲੰਮੇ ਪਕਾਉਣਾ, ਕਦੀ ਉਹਨਾਂ ਨੂੰ ਸੋਟੇ ਮਾਰਨੇ, ਪੜੇ ਮਾਰਨੇ, ਉੱਪਰ ਟੰਗਣਾ ਤੇ ਟੱਪ ਦੇ ਵਿੱਚ ਪਾਣੀ ਦੇ ਵਿੱਚ ਮੂੰਹ ਡੋਬਣਾ। ਇਹ ਤੇ ਮੈਂ ਵੇਖਦਾ ਰਿਹਾ। ਕਈ ਵਾਰੀ ਸਾਨੂੰ ਵੀ ਕਹਿੰਦੇ ਸੀ ਸਾਡੀ ਯਾਰ ਹੈਲਪ ਕਰਾਓ ਥੋੜੀ ਜੀ। ਮੈਂ ਕਹਿਣਾ ਮੇਰੀ ਡਿਊਟੀ ਨਹੀਂ ਹੈਗੀ ਯਾਰ, ਮੈਂ ਇਹਨਾਂ ਚੀਜ਼ਾਂ ਨੂੰ ਪਸੰਦ ਨਹੀਂ ਕਰਦਾ, ਤੁਹਾਡੀ ਡਿਊਟੀ ਤੁਸੀਂ ਕਰੋ। ਮੈਨੂੰ ਇੱਕ ਦਿਨ ਇੱਕ ਦੋਸਤ ਮੇਰਾ ਗਿਆ, ਮੈਨੂੰ ਦੱਸਿਆ ਉਹਨਾਂ ਕਿ ਤੁਹਾਡੇ ਪਿਤਾ ਜੀ ਨੂੰ ਪੁਲਿਸ ਚੁੱਕ ਕੇ ਲੈ ਗਈ। ਸ਼ਾਇਦ ਸਨ ਸੀਗਾ 99-90 ਦਾ ਹੋਏਗਾ। ਪਿੰਡ ਆ ਕੇ ਪਤਾ ਲੱਗਾ ਕਿ ਜਿਹੜੀ ਪੁਲਿਸ ਆਈ ਸੀ ਉਹ ਕਪੂਰਥਲੇ ਦੀ ਪੁਲਿਸ ਸੀ। ਕਪੂਰਥਲੇ ਮੇਰੇ ਚਾਚੇ ਰਹਿੰਦੇ ਆ ਦੋ, ਤੇ ਭਿੰਦੇ ਦਾ ਉੱਥੇ ਵੀ ਆਉਣ ਜਾਣ ਸੀਗਾ ਵੀ। ਉਹ ਉਹਨਾਂ ਦੇ ਚੱਕਰ 'ਚ ਉਹ ਪੁਲਿਸ ਫੜੇ ਗਏ ਤੇ ਉਹਨਾਂ ਨੇ ਇੱਥੇ ਲੈਣ ਦੀ ਪੁਲਿਸ, ਉਹ ਡੈਡੀ ਸਾਡੇ ਘਰੋਂ ਹੀ ਫੜੇ ਗਏ। ਫਿਰ ਸਾਨੂੰ ਪਿੰਡ ਸਾਂਘਣੇ ਦੇ ਲਾਗੇ ਕੋਈ ਮੁਕਾਬਲਾ ਹੋਇਆ, ਉੱਥੇ ਲਖਵਿੰਦਰ ਸਿੰਘ ਖਾਜਾ ਏਰੀਆ ਕਮਾਂਡਰ ਸੀ, ਉਹ ਵੀ ਇਸੇ ਫੋਰਸ 'ਚ ਲਿਬਰੇਸ਼ਨ ਫੋਰਸ। ਉਹ ਉੱਥੇ ਮੁਕਾਬਲੇ 'ਚ ਮਾਰਿਆ ਗਿਆ, ਫੜ ਕੇ ਉਹਨਾਂ ਨੇ ਮਾਰਿਆ ਉਹਨੂੰ ਵੀ, ਪਤਾ ਲੱਗਾ ਲੋਕਾਂ ਨੂੰ। ਉੱਥੇ ਉਹਨਾਂ ਨੇ 2 ਬੰਦੇ ਹੋਰ ਸ਼ਹਿਰੋਂ ਲਿਆ ਕੇ ਨਾਲ 3 ਮਾਰੇ। ਉਹਦੇ ਵਿੱਚ ਅਸੀਂ ਵੇਖਿਆ ਤੇ ਨਹੀਂ ਕਲੀਅਰ, ਮਤਲਬ ਲੋਕਾਂ ਨੇ ਦੱਸਿਆ, ਇਲਾਕੇ ਦੇ ਲੋਕ ਸਾਡੇ ਡੈਡੀ ਨੂੰ ਜਾਣਦੇ ਸੀ, ਭਾਊ ਕਹਿੰਦੇ ਸੀ ਲੋਕੀ। ਉਹ ਕਹਿੰਦੇ ਵੀ ਭਾਊ ਵੀ ਉਹਨਾਂ ਦੇ ਵਿੱਚ ਸੀ, ਮਤਲਬ ਉਹਨਾਂ ਨੂੰ ਝੂਠੇ ਮੁਕਾਬਲੇ 'ਚ ਉੱਥੇ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਮੈਂ ਆਪਣੀ ਨੌਕਰੀ ਕਰਦਾ ਰਿਹਾ। ਮੈਂ ਗੁਰਦਾਸਪੁਰ ਨੌਕਰੀ ਤੇ ਵਾਪਸ ਚਲਾ ਗਿਆ, ਉੱਥੇ ਚਲਾ ਗਿਆ। ਪਰ ਮੇਰਾ ਦਿਮਾਗ ਇਹੋ ਹੀ ਕਿਸ ਤਰ੍ਹਾਂ ਆਪਣੇ ਭਰਾ ਨੂੰ ਬਚਾਵਾਂ। ਮੈਂ ਕਿਹਾ ਚਲੋ ਕੁਛ ਨਾ ਕੋਈ ਕੋਸ਼ਿਸ਼ ਕਰਦਾ, ਇਹਨੂੰ ਬਚਾਉਣਾ ਕੁਛ ਕਰਦਾ। ਪਰ ਰਸਤੇ 'ਚ ਹੀ ਮੈਨੂੰ ਪੁਲਿਸ ਨੇ ਚੁੱਕ ਲਿਆ। ਉਹਨਾਂ ਨੇ ਮੈਨੂੰ ਉੱਥੇ BR ਮਾਡਲ ਸਕੂਲ 'ਚ ਬਹੁਤ ਹੀ ਤਸੀਹੇ ਦਿੱਤੇ। ਪਹਿਲਾਂ ਤਾਂ ਪਿੱਛੇ ਬਾਹਾਂ ਬੰਨ੍ਹ ਕੇ ਇਸ ਤਰ੍ਹਾਂ ਤੇ ਰੱਸੇ ਨਾਲ ਮਤਲਬ ਖਿੱਚਦੇ ਉੱਪਰ ਨੂੰ, ਹੋਰ ਕੋਈ ਆਸਰਾ ਨਹੀਂ ਸਰੀਰ ਨੂੰ, ਸਿਰਫ ਬਾਹਾਂ ਬੰਨ੍ਹ ਕੇ ਉੱਪਰ ਘਿਰਨੀ ਪਾਈ ਹੋਈ ਰੱਸੇ 4 ਬੰਦੇ ਉਧਰੋਂ ਖਿੱਚਦੇ ਤੇ ਬੰਦੇ ਨੂੰ ਪੂਰੀ ਤਰ੍ਹਾਂ ਟੰਗ ਦਿੰਦੇ। ਬੰਦਾ ਲਟਕ ਜਾਂਦਾ, ਕੋਈ ਇੱਥੇ ਬੰਦੇ ਦੇ ਬਰਾਬਰ ਲਿਆ ਕੇ ਫਿਰ ਡੰਡੇ ਪਟੇ ਵਗੈਰਾ ਜੋ ਵੀ ਹੁੰਦੇ 2-4 ਜਣੇ ਉਹਨੂੰ ਚੰਗਾ ਕੁੱਟਦੇ ਆ। ਜੇ ਮੰਨ ਜਾਏ ਤੇ ਉਤਾਰ ਲੈਂਦੇ, ਨਹੀਂ ਤੇ ਫਿਰ ਟੰਗਾ ਰਹਿ ਦਿੰਦੇ। ਕੁਛ ਲੋਕਾਂ ਨੂੰ 5-7 ਮਿੰਟ ਟੰਗਦੇ ਸੀ, ਪਰ ਮੈਨੂੰ 22 ਮਿੰਟ ਤੱਕ ਟੰਗਦੇ ਰਹੇ। ਪਰ ਮੈਂ ਕੁਛ ਦੱਸਿਆ ਨਹੀਂ, ਮੈਂ ਕੀਤਾ ਕੁਛ ਨਹੀਂ ਸੀ ਤੇ ਮੈਂ ਦੱਸਣਾ ਵੀ ਕੀ। ਇਸ ਲਈ ਮੈਨੂੰ ਫਿਰ ਉਹ ਜਦੋਂ ਮੈਂ ਬੇਹੋਸ਼ ਹੋ ਜਾਂਦਾ ਰਿਹਾ ਨਾ, ਮੈਨੂੰ ਲਾ ਦਿੰਦੇ ਰਹੇ। ਉਸ ਤੋਂ ਬਾਅਦ ਫਿਰ ਨਹੀਂ ਮੰਨਿਆ, ਫਿਰ 2-4 ਦਿਨ ਰੈਸਟ ਕੀਤੇ, ਰਿਲੈਕਸ ਕੀਤਾ ਮੈਨੂੰ। ਫਿਰ ਮੈਨੂੰ ਫਿਰ ਟੌਰਚਰ ਕਰਨ ਲੱਗੀ, ਫਿਰ ਲੱਤਾਂ ਖਿੱਚਦੇ ਰਹੇ ਇੱਧਰ ਨੂੰ, ਬਾਹਾਂ ਪਿੱਛੇ ਬੰਨ੍ਹ ਕੇ ਇਸੇ ਤਰ੍ਹਾਂ।
ਇੱਕ ਲੱਤ ਵਿੱਚ ਬਾਹਾਂ ਦੇ ਵਿੱਚੋਂ ਥੱਲੇ ਲੰਘਾ ਕੇ ਵਾਲ ਪਿੱਛੇ ਖਿੱਚ ਲੈਂਦੇ, ਇੱਕ ਬੰਦਾ ਇੱਧਰ ਲੱਤ ਖਿੱਚਦਾ, ਦੂਜਾ ਇੱਧਰ ਲੱਤ ਖਿੱਚਦਾ, ਕੋਈ 90 ਡਿਗਰੀ ਦੇ ਐਂਗਲ ਤੇ ਦੋਨੇ ਲੱਤਾਂ ਲੈ ਜਾਂਦੇ। ਉਹ ਬਹੁਤ ਦਰਦਨਾਕ ਸਮਾਂ ਹੀ, ਉਹ ਬਿਆਨ ਨਹੀਂ ਕੀਤਾ ਜਾ ਸਕਦਾ ਲਫ਼ਜ਼ਾਂ 'ਚ ਕਿ ਕੀ ਮਹਿਸੂਸ ਹੋਇਆ ਮੈਨੂੰ। ਤੇ ਪਰ ਮੈਂ ਕੀਤਾ ਕੁਛ ਨਹੀਂ, ਮੈਂ ਦੱਸਾਂ ਵੀ ਕੀ। ਉਹ ਮੈਨੂੰ ਕਹਿੰਦੇ ਝੂਠਾ ਹੀ ਕੋਈ ਦੱਸ ਦੇ, ਕਿਸੇ ਦਾ ਨਾਂ ਹੀ ਲੈ ਦੇ। ਪਰ ਮੈਂ ਕੀਤਾ ਨਹੀਂ, ਮੈਂ ਸੋਚਿਆ ਕਿ ਮੈਂ ਕੀਤਾ ਨਹੀਂ, ਮੈਂ ਕਿਸੇ ਦਾ ਨਾਮ ਹੀ ਕਿਉਂ ਲਵਾਂ। ਬਹੁਤ ਟੌਰਚਰ ਕੀਤਾ। ਫਿਰ ਮੈਨੂੰ ਕੁਰਸੀ ਤੇ ਲੋਹੇ ਦੀ ਤੇ ਬੰਨ੍ਹ ਲੈਂਦੇ ਸੀ, ਤੇ ਪੈਰ ਵੀ ਲੋਹੇ ਦੇ, ਸਭ ਕੁਝ ਲੋਹੇ ਦਾ, ਇਸ ਤਰ੍ਹਾਂ ਬਾਜੂ ਬੰਨ੍ਹ ਕੇ ਲੋਹੇ ਦੇ। ਤੇ ਵੈਸਪਾ ਸਕੂਟਰ ਸਟਾਰਟ ਕਰਕੇ ਉਹਦਾ ਪਲੱਗ ਦਾ ਕਰੰਟ ਲੈ ਕੇ ਤੇ ਇੱਥੇ ਬਾਹਾਂ ਤੇ ਇਹ ਦਾਗ ਜਿਹੜੇ ਮੈਨੂੰ ਪਏ ਹੋਏ ਉਹਦੀ ਲੱਤਾਂ ਬਾਹਾਂ ਦੇ ਇਹ ਲਾ। ਸੋ ਇਹ ਸਨ ਜਿਹੜੀ ਇੱਕ ਕਲਿੱਪ ਇਨਸਾਫ ਆਰਗੇਨਾਈਜੇਸ਼ਨ ਨੇ ਦਿੱਤੀ ਹੈ, ਔਰ ਪੂਰੀ ਕਲਿੱਪ ਅਸੀਂ ਪਲੇ ਨਹੀਂ ਕਰ ਸਕਦੇ ਕਿਉਂਕਿ ਉਹ ਲੰਬੀ ਬਹੁਤ ਹੈਗੀ ਹੈ, ਪਰ ਰਾਜ ਯੂ ਗੈਟ ਦ ਐਸੈਂਸ ਕਿ ਦ ਅਮਾਊਂਟ ਆਫ ਜਿਹੜਾ ਟੋਰਚਰ ਪੰਜਾਬ ਪੁਲਿਸ ਨੇ ਲੋਕਾਂ ਨੂੰ ਕੀਤਾ ਡੂਰਿੰਗ ਦਿਸ ਟਾਈਮ। Well, Andy, I think ਸਾਡੇ ਵਾਸਤੇ ਆਪਾਂ ਵਕੀਲ ਹੈਗੇ ਹਾਂ ਅਤੇ ਜਦੋਂ ਆਪਾਂ ਇਹ ਸਾਰਾ ਕੁਛ ਦੇਖਦੇ ਹਾਂ, ਆਪਾਂ ਦੇਖਦੇ ਹਾਂ ਵੀ ਪਾਬੰਦੀਆਂ ਹੋਣੀ ਚਾਹੀਦੀਆਂ ਸਟੇਟ ਦੇ ਉੱਤੇ, ਪੁਲਿਸ ਦੇ ਉੱਤੇ, ਰੂਲ ਆਫ ਲਾਅ ਹੋਣੀ ਚਾਹੀਦੀ ਆ। ਹੇਬੀਅਸ ਕੋਰਪਸ ਪਟੀਸ਼ਨ ਵੀ ਕੋਰਟ ਦੇ ਵਿੱਚ ਕੋਈ ਜਣਾ ਇਲੀਗਲੀ ਪੁਲਿਸ ਹਿਰਾਸਤ ਵਿੱਚ ਲੈ ਜਾਂਦੀ ਆ, ਫਿਰ ਇਹੋ ਜਿਹੇ ਕੋਈ ਚਾਰੇ ਹੋਣੇ ਚਾਹੀਦੇ, ਕੋਈ ਫਰਿਆਦ ਹੋਣੀ ਚਾਹੀਦੀ ਆ ਪੁਲਿਸ ਦੇ ਖਿਲਾਫ। ਪਰ ਉਸ ਟਾਈਮ 'ਤੇ ਪੰਜਾਬ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਸੀਗਾ, ਰੂਲ ਆਫ ਲਾਅ ਬਿਲਕੁਲ ਬ੍ਰੇਕ ਡਾਊਨ ਹੋਇਆ ਸੀ। ਸੋ ਇਸ ਹਫ਼ਤੇ ਅਸੀਂ ਕਾਫੀ ਕਲਿੱਪਸ ਤੁਹਾਡੇ ਲਈ ਪਲੇ ਕੀਤਾ, ਔਰ ਇਹਦਾ ਕਾਰਨ ਹੈਗਾ ਕਿਉਂਕਿ ਅਸੀਂ ਤੁਹਾਨੂੰ ਦੱਸ ਤਾਂ ਸਕਦੇ ਹਾਂ ਕਿ ਕੀ ਹੋਇਆ, ਪਰ ਜਦੋਂ ਤੁਸੀਂ ਫਰਸਟ ਹੈਂਡ ਜਿਹੜੇ ਲੋਕ ਉੱਥੇ ਸੀਗੇ ਉਹਨਾਂ ਤੋਂ ਸੁਣੋ, ਫਿਰ ਤੁਹਾਨੂੰ ਅਸਲੀ ਪਤਾ ਲੱਗਦਾ ਕਿ ਉੱਥੇ ਕੀ ਹੁੰਦਾ ਸੀਗਾ। ਔਰ ਖਾਸ ਕਰਕੇ ਆਪ ਨੂੰ ਪਤਾ ਹੈ ਕਿ ਥਿੰਗਸ ਹੈਵਨ ਚੇਂਜਡ। ਜੇ ਤੁਸੀਂ ਸ਼ੋਅ ਤਾਂ ਪੂਰੀ ਸ਼ੋਅ ਸੁਣੀ ਹੋਈ, ਤੁਸੀਂ ਪਹਿਲਾਂ ਜਸਵੰਤ ਸਿੰਘ ਖਾਲਰਾ ਦੇ ਜਿਹੜੇ ਉਹਨਾਂ ਨੇ ਗੱਲ ਕੀਤੀ ਕਿ ਜਿਹੜਾ ਦੀਪਕ ਹੈਗਾ, ਉਹ ਜਿਹੜੇ ਦੀਪਕ ਦੇ ਬਾਰੇ ਉਹਨੇ ਗੱਲ ਕਰਦੇ, ਉਹ ਜ਼ਿਆਦਾ ਦੀਪਕਾਂ ਦੀ ਲੋੜ ਆ ਆਪਾਂ ਨੂੰ ਕਿ ਤੁਸੀਂ ਜਾਗਰੂਕ ਰਹੋ ਕਿ ਉੱਥੇ ਕੀ ਹੁੰਦਾ। ਔਰ ਸਾਡੇ ਲਈ ਐਂਡ ਦੇ ਵਿੱਚ ਅਸੀਂ ਇੱਕ ਝਲਕੀ ਤੁਹਾਡੇ ਨਾਲ ਪੇਸ਼ ਕਰਨੀ ਹੈਗੀ ਆ। ਉਹਦੇ ਵਿੱਚ ਇੱਕ ਜਿਹੜਾ 1984 ਦੇ ਵਿੱਚ, ਉਸ ਤੋਂ ਬਾਅਦ ਰਾਇਟਸ ਹੋਇਆ ਔਰ ਜਿਹੜੇ ਹੋਰ ਵੀ ਇਸ਼ੂਜ਼ ਹੋਏ, ਇੱਕ ਜਰਨਲ ਕਿਸੇ ਨੇ ਕ੍ਰੀਏਟ ਕੀਤੀ ਸੀਗੀ ਜਿੱਥੇ ਉਹਨਾਂ ਨੇ ਇੱਕ ਡਿਪਿਕਟ ਕੀਤਾ ਕਿ ਉਹਨਾਂ ਦੇ ਘਰ ਦੇ ਵਿੱਚ ਕੀ ਹਾਲ ਹੋਇਆ। ਉਹ ਅੰਗਰੇਜ਼ੀ ਦੇ ਵਿੱਚ ਜ਼ਿਆਦਾ ਕੀਤਾ ਹੋਇਆ, ਪਰ ਉਹਦੇ ਨਾਲ ਅਸੀਂ ਸਾਈਨ ਆਫ ਕਰਦੇ ਹਾਂ ਇਸ ਹਫ਼ਤੇ। ਅਗਲੇ ਹਫ਼ਤੇ ਤੁਹਾਡੇ ਨਾਲ ਫੇਰ ਮਿਲਦੇ ਹਾਂ। ਛੱਡਣਾ ਨਹੀਂ। Jaswant Singh, June 3rd, 1984. I woke up wrapped in blankets. All I could hear were screams. I was scared. My mother, father, and sister were all missing. Walking to the door, I knew something was wrong. As I opened the door, I saw homes in flames as far as I could see. To the left of me, I saw my neighbor's entire family murdered. I couldn't believe my eyes, but then I heard screams on the side of my house. I walked around the corner to see my dad being thrown to the ground. Unable to brace himself as his hands were tied behind his back with his oldest daughter. They began to beat him with their rifles. Stomped on his face. My mom was screaming. Ripped the hair from his skull. Screaming so loudly. She broke out of the grip of a soldier and jumped onto my father to protect him. The army kicked her off my dad's stomach while they were still holding hands. 4 of them dragged my mother into the room. The soldiers said, "Line them up." In the line, my dada and chacha's. The soldiers took out their guns and pointed at my family. I can still hear my mom screaming and crying my father's names. I closed my eyes, wishing to wake up from this nightmare, but all I heard were dozens of shots fired. I opened my eyes and I saw. They took my sister in a truck and I never ever saw her again. Gurjeevan Kaur, June 1984. The timing of the assault on the Golden Temple was, in one word, diabolical. ਤੇ ਮੇਰੀ ਕੁੜੀ ਵੀ ਉੱਠ ਚੁੱਕ ਕੇ ਤਾਂ ਥੱਲੇ ਸੁੱਟ ਦਿੱਤੀ ਸੀ। We remember 1984. We remember the injustice. We remember the injustice. We remember
that justice has not been served. We remember the lives that were lost. We remember the lives that were lost. We remember the lives that were lost. We remember the shaheeds. Justice for the people, justice for the soul. Hold a lamp to the darkness. Let's hold a lamp to the darkness. Join us on June 25th, When Lions Roar. When lions roar, break the silence. Break the silence. Break the silence. Let's break the silence.